जस टीवी देख रहे हो, मैं के पी सिंह टू द पॉइंट में सब का स्वागत करता। किसान संघर्ष में तकरीबन 9 महीने हो चुके दिल्ली बॉर्डर पर, इस तो अलावा लंबा यह संघर्ष हो चुकी है जो दा पंजाब तो चलता पाया। पर इस किसान संघर्ष ने देश की सियासत दे बहुत वड्डी तब्दीली लिआंदी है, तो उस तब्दीली के विचाले पंजाब बहुत अहम है। पंजाब के वड्डी गिनती किसान दिल्ली बॉर्डर पर बैठे है, तो पंजाब के 2022 दे विच चोणां है, तो इस करके किसानों के नाते लीडर कहिंदे आ असीं इहनां नाल हैं, तो इहनां दे नाल कह कह के दूजी पार्टी विच छाल मारदे पए आ। तो वो लीडर जिहड़े छाल मारदे पए आ उहनां नूं किसानां दा किन्ना दर्द है, किसानां दे ओह किन्ने हमदर्द ने, यह सारे सवाल इहनां नूं होणे लाज़मी है। तो पंजाब की सियासत दे विच अज बहुत कुछ होया। किसान खेत मजदूरों के नाते वड्डे वड्डे बयान दागे के, हरचरण सिंह लोगोवाल की बरसी मौके कुछ लीडर आए नहीं गए, तो जिहड़े आए उन्हां दा विरोध हो गया। ये सारिया तस्वीर तुम दिखावे, असं एक सवाल पूछांगे किसानों के नाते कि खेती पांच तस्वीर पहले तुम दिखा दिए, उस तो बाद डिबेट शुरू करांगे। लोंगोवाल की बरसी तो लीडर का विरोध होया, उन्होंने चंदू माजरा भी शामिल है, विजेंद्र सिंगला भी शामिल है, सुखबीर सिंह बादल उत्थे गए नहीं गए, इस अलावा होर किन्हां दे नाम गिनाए जा सकते जिन्हों का विरोध उत्थे कीता गया। तो करजा राहत स्कीम की शुरुआत इधर की गई है, जिहड़े खेत मजदूर आ उन्हां दी गल की गई है। तो कैप्टन अमरिंदर सिंह ने कहा पंजाब के मुख्यमंत्री ने कि मेरा दिल उत्थे है किसान अंदोलन के नाल। तीजी तस्वीर तुसीं देख रहे हो, किसानों के नाते जोशी ने पार्टी बदली है, कल अनिल जोशी नहीं, सुखजीत कौर शाही, हरजीत भुल्लर, मिस्टर चेटली, आर डी शर्मा, मोहित गुप्ता, बिट्टू, बहुत नाम है जिहड़े पार्टी बदल गए। तो जोशी के नाते जोश आए हुए ने अकाली, तो उत्थे गल सारी हो रही है। जो सुखबीर सिंह बादल ने अपना भाषण शुरू किया, उन्होंने पता सीगा हरचरण सिंह लोंगोवाल की बरसी तो क्यों नहीं जा सके, उन्होंने जवाब देना पैना, उत्थों ही शुरुआत उन्होंने की आपदे भाषण की। चौथी तस्वीर तुम दिखा रहे हैं, गन्ना काश्तकारा ने मोर्चा खोलिया, पंजाब सरकार ने कीमत थोड़ियां वधाइया सीगियां, पर निगूनिया कीमत सारे विरोध करते पे। गन्ना काश्तकार कहिंदे साडी अदायगी है समय सिर नहीं की जा रही, तो जिहड़ी कीमत है वह भी बहुत घट दिती जा रही है, करोड़ों रुपए बकाया हैगा। ये कले पंजाब का हाल नहीं, पूरे देश के गन्ना काश्तकारों का हाल है, खास करके यूपी की जे गल की जाए उन्हों का भी बहुत वड्डा मुद्दा। सब तो वड्डी तस्वीर है, किसान संघर्ष ने यह सियासत बदल के रख दी है, तो इसे किसान संघर्ष की गल कितनी हो रही है, सवाल यही है। किसानों के निशाने पर सियासी लीडर है, तो लीडर निशाने पर की है, वड्डा सवाल एको पुछांगे असीं। वड्डा सवाल असीं यह पुछांगे किसानों सहारे पंजाब च किहड़ा प्लेटफॉर्म तैयार कर रही है पॉलिटिक्स, इस सवाल पर बहस होगी। पैनल साडा मौजूद है, उन्होंने तारफ करवाना, तो उस तो बाद डिबेट शुरू करते हैं। कृष्ण पाल शर्मा श्रोमणी अकाली दल के स्पोक्सपर्सन है, कुलदीप सिंह धारीवाल भारतीय जनता पार्टी स्पोक्सपर्सन है, प्रिंस कुलर कांग्रेस स्पोक्सपर्सन है, तो अहबाब सिंह गरेवाल आम आदमी पार्टी के स्पोक्सपर्सन है। सारे मेहमानों का बहुत स्वागत करते हैं। कृष्ण पाल शर्मा जी, पहला गठजोड़ कच्चा सीगा हुण पक्का हो गया, कृष्ण पाल जी जी गठजोड़ तो नहीं पक्का होया, पर जेड़े लोग समय मुताबक समझ पा रहे हैं कि किसान की असल गल किने करनी है, वो लोग अज इकट्ठे होण लगे। अज बीजेपी च जिहड़ी फ्रस्ट्रेशन पैदा हुई है, वो फ्रस्ट्रेशन एक अनिल जोशी जी तो क्लीयर कह रहे थे, शुरू तो कह रहे थे, अज मास्टर मोहन लाल जी ने भी कहा, कई आगुआ ने कहा, बीजेपी के बड़े सीनियर आगुआ ने अपनी सेंटर लीडरशिप को कहा भी तुम किसानों की गल सुनो। देखो कहा ही जा सकता, लोकराज कोई किसी को डंडे नाल तां कराया नहीं जा सकता, कहा नहीं जा सकता। जोशी जी कई दिन तो यह गल कह रहे थे कि तुम किसानों की गल सुनो, परंतु जदों वो असफल सिद्ध हुए इस गल च, सेंटर लीडरशिप ने अपनी कन्विंस नहीं करा पाए, तो आखिर उन्होंने देखा कि कौन किसान की गल वधिया कर सकता है, कौन पंजाब के हितों की गल वधिया ढंग रख सकता है, कौन पंजाब के हितों की गल कर रहा, उन्हें उस पार्टी ने ज्वाइन कर लिया। और एक कल अनिल जोशी जी नहीं, अज जोशी जी नाल होर बड़े सीनियर आगू दा हाजिर हुए है, शामिल होया पार्टी च। और इस तो अगे भी बड़ी हली मास्टर मोहन लाल जी का स्टेटमेंट तुसीं सुनी होनी है, सारी मीडिया नशर हो रही है, वह भी बार बार यही कह रहे हैं, भंडारी साहब बार बार यही कह रहे हैं कि तुसीं किसानां दी गल सुनो, आपां जिद छड्डीए, एक जिद करके पूरे पंजाब का नहीं पूरे देश का नुकसान इस गल हो रहा है। अज भी मैं समझदा भी सेंटर बीजेपी की केंद्रीय लीडरशिप नूं यह समझना चाहिए भी लोक राज बीजेपी का भविख है, पंजाब दे विच अकाली दल की सोचता भविख है बीजेपी का,
देखो भविख बारे एक तो भविखबाणी करनी गलत है, मैं नहीं कह सकता किसी का भविख है किसी का नहीं है। हर पार्टी ने अपने तरीके नाल काम करना होंगे, बीजेपी की अपनी सोच है, वो अपनी सोच नाल अगे बढ़ रही है। भविख तो लोगों ने तय करना, ये लोग है लोग ही उपर चढ़ा देंगे। लोग कृष्णपाल जी सवाल इस करके है, बीजेपी का भविख है या नहीं सानू भी नहीं पता गा, तुसी भी कहने सानू नहीं पता गा, पर बीजेपी का भविख तुसी जरूर बचा रहे हो सर कृष्णपाल जी, तुहाडे सवाल उठते पे है। नहीं असी बीजेपी का भविख किस तरह बचा सकांगे जे बीजेपी किसानां दे उल्ट खड़ी है। असी 25 साल अपना पुराना गठजोड़ तोड़ के इस गठजोड़ तो बाहर आए हाँ, सिर्फ इस पॉइंट ते कि किसानां दा नहीं हित वसी। अगर असी उस सरकार च रह के किसानां दा हक पूर सकदे तां असी तां उत्थे बैठे ही सी, 25 साल पुराना साडा गठजोड़ सी। जदों असी देखिया भी असी किसानां दे हक च आवाज नहीं बुलंद कर सक रहे, उन्हां दी आवाज नहीं पहुंचा सक रहे, तां असी विदड्रॉ कीता, 25 साल पुराना गठबंधन तोड़िया। ठीक ठीक है, चलो तुहाडे लई अगे भी बड़ियां दिक्कतां हैगियां, मैं अगे भी सवाल करूंगा तुहाडे ते, क्योंकि जिन्हां नूं तुसीं शामिल कीता उन्हां नूं सीटां टिकटां कित्थों दोगे, क्योंकि तुसीं भाईवाल BSP नूं भी बनाया होया, दसूए वाला मामला भी तुहाडे अगे खड़ा हो जाणा। कुलदीप धालीवाल, अकाली दल जो कर रहा है BJP उन ते की कमेंट करना चाहूगी, पहला कमेंट तुहाडा। देखो अकाली दल, ये अकाली दल की गल नहीं, जे कोई छड के किसी पार्टी च जांदा है उहदी चॉइस है, उहदी महत्वाकांक्षा है कि मैं जिहड़ा हैगा मैनूं इत्थे कोई सीट जां टिकट नहीं मिली जां मैं इत्थों जेतू नहीं हाँ। उहने जिहड़ी भी पार्टी चूज कीती, भावें अकाली दल श्रोमणी अकाली दल कीता, भावें उह कांग्रेस करदे भावें आम आदमी पार्टी करदे, तां उहनां दा काम है। मुद्दे ते लीडर नाराज हो रहे हैं, उस स्वैप पड़चोल लई भी तैयार नहीं है, ना कहो अकाली दल कुछ, मैं थोड़ी कहना कहो तुसी, खेती कानून बारे तो कहो ना। देखो खेती कानून की जितों तक गल है, केंद्र सरकार ने हुणे ही जिहड़ा हैगा मसौदा तैयार करने वास्ते सरगर्म दुबारा तो हुई है, और थोड़े दिनों दे विच उह मसौदा लोगों के सामने आऊगा, यूनियन किसान यूनियन सामने आऊगा। किसान यूनियन ते केंद्र सरकार का मसला है, कोई भी साडा जिहड़ी भावें उह पंजाब सरकार होवे, कांग्रेस होवे, आम आदमी पार्टी होवे, अकाली दल होवे, उहदा कोई लेना देना नहीं। यह मसला संयुक्त किसान मोर्चे ते केंद्र सरकार दे दरमियान है, वो देख रहे हैं। अज चंगा लग्या कुलदीप धालीवाल, तुसीं स्टेटमेंट तां बदली है, पहला तुसीं कहिंदे सी किसानां नूं गुमराह करता कांग्रेस ने, आम आदमी पार्टी ने, इहनां नूं चक के उत्थे बिठाता, अज तुसीं कहा संयुक्त किसान मोर्चे ते किसानां केंद्र सरकार दा मामला, मैनूं चंगा लग्या तुहाडी स्टेटमेंट, तुसीं कुछ तां बदले। प्रिंस खुल्लर, इह पंजाब दी सियासत विच हो की रिहा, तुसीं तां अमृतसर दे रहिण वाले हो प्रिंस खुल्लर, उत्थों किहड़ी पॉलिटिक्स है जिहड़ी पंजाब दी सियासत बदलण नूं फिर रही है, पंजाब दी सियासत विच वड्डा बदलाव आ जूगा? प्रिंस खुल्लर, कांग्रेस दा कमेंट पहला। गल है KP जी, हर एक दी अपनी चॉइस है, उन्हें किथे जाना किनूं ज्वाइन करना, उहदी अपनी महत्वाकांक्षावां जुड़ियां हुंदियां ने। देखो जोशी जी ने बोले 8 महीने बाद उन्हें स्टेटमेंट दित्ती किसानां दे हक च, 8 महीने ते उह भी इन्हां दे नाल ही लगे रहे, कोशिश करदे रहे कि BJP वल्लों मैनूं कोई मान सन्मान कोई टिकट या कुछ मिल जाए। जदों उन्हें देखिया कि मैं इग्नोर है इत्थे, ते उन्होंने इन्हां दा पल्ला फड़ लिया जी जाके, और ओही अनिल जोशी है जिन्हां दे भरा ते तरन तरन विच अटैक होया सी, अकाली दल ने रौला पाउंदे रहे भरा इहदा, इह रौला पाउंदे रहे, परचा नहीं होया इन्हां दी सरकार वाली होया जदों इह मंत्री सी। सो जिहड़ी गल हैगी ना जी, किसानां दे मोढे ते रख के बंदूक चला रहे कि किसानां करके दित्ता। शर्मा जी ने कहा कि जी उन्हां ने देखिया कि अकाली दल ही इक इहो जी पार्टी है जिहड़ी किसानां दी गल कर सकदी है। शर्मा साहब तुसीं बड़े सत्कारयोग हो, जे अकाली दल ने गल करनी हुंदी ते गल जदों ऑर्डिनेंस आई उदों ही करदे, उदों ते ना गल ना कीती, उदों ते आपां हामी भरदे रहे, उदों आपां प्रचार करदे रहे इन्हां खेती कानूनां दा। सो इह KP जी सिर्फ अपनी कुर्सी वास्ते पावर दी लड़ाई वास्ते गए ने अकाली दल दे विच, क्योंकि BJP दा कोई धरातल रह नहीं गया। और एक होर मैं गल दसदा, इह इन्हां दी अंदरों अज वी इह इकट्ठे ने। KP जी तुसीं कहा ना, कोई सवाल कीता धालीवाल साहब नूं कि उत्थे चले गए ने टिकटां दा की, उन्हां भी बड़ी गल तरीके नाल गोलमोल दसती, इह अंदरों इकट्ठे ही ने। इह तुसीं देखियो, इह बाद च जदों इलैक्शनां दे बाद इन्हां दा फिर 9 मास दा रिश्ता इन्हां दा टुट्टिया नहीं, अज वी उही है। ठीक है, तुसीं 9 मास दी गल कर ली है। अहबाब सिंह गरेवाल, पहला कमेंट तुहाडा ते नाल सवाल भी इह है, तुसीं भी बाहरों लिया के बंदे उन्हां नूं हलका इंचार्ज लाने पे हो, अहबाब सिंह गरेवाल, इह किहड़ी पॉलिटिक्स चलदी पई है? सर पहली गल, उन्हां दा जाणा उन्हां दी मर्जी,
ਪਰ ਜੇ ਇਹ ਕਹਿ ਰਹੇ ਕਿ ਅਸੀਂ ਕਿਸਾਨ ਕਾਨੂੰਨਾਂ ਕਰਕੇ ਗਏ ਹਾਂ, ਕਿਸਾਨਾਂ ਦੇ ਲਈ ਗਏ ਹਾਂ, ਤਾਂ ਮੈਂ ਨਹੀਂ ਮੰਨਦਾ ਕਿ ਸ਼੍ਰੋਮਣੀ ਅਕਾਲੀ ਦਲ ਹੁਣ ਕਿਸਾਨਾਂ ਦੇ ਕਿਸੇ ਵੀ ਪੱਖ ਪੂਰਨ ਦੇ ਹੱਕ ਦੀ ਗੱਲ ਕਰ ਸਕਦੀ ਹੈ, ਕਿਉਂਕਿ ਉਹਨਾਂ ਨੇ ਵੀ ਬੜੀ ਓਪਰਚੁਨਿਸਟਿਕ ਮੌਕੇ ਤੇ ਜਾ ਕੇ ਤੇ ਉਹਨਾਂ ਨੇ ਮੌਕਾ ਪੱਲਾ ਝਾੜਿਆ ਜਦੋਂ ਉਹਨੂੰ ਪਤਾ ਲੱਗਿਆ ਕਿ ਗੇਮ ਪੁੱਠੀ ਪੈ ਗਈ। ਪਹਿਲਾਂ ਤਾਂ ਉਹ ਵੀ ਬੀਜੇਪੀ ਦੇ ਨਾਲ ਹੀ ਸੀਗੇ, ਸੋ ਇਹ ਨਾ ਤਾਂ ਕਿਸਾਨ ਬੇਵਕੂਫ ਬਣਨਗੇ ਤੇ ਨਾ ਹੀ ਪੰਜਾਬ ਦੇ ਲੋਕ ਬੇਵਕੂਫ ਬਣਨਗੇ। ਰਹੀ ਗੱਲ ਸਰ ਜਾਣ ਦੀ ਆਉਣ ਦੀ, ਦੇਖੋ ਹਰ ਪਾਰਟੀ ਆਪਣੇ ਹਿਸਾਬ ਨਾਲ ਕਰਦੀ ਹੈ, ਸਾਨੂੰ ਜਿੱਥੇ ਜਿੱਥੇ ਸੰਗਠਨ ਦੀ ਲੋੜ ਹੈ ਅਸੀਂ ਉੱਥੇ ਉੱਥੇ ਸੰਗਠਨ 'ਚ ਜਿੱਥੇ ਵੀ ਸਾਡੇ ਕੋਈ ਸਾਫ਼ ਛਵੀ ਵਾਲਾ ਬੰਦਾ ਆਉਂਦਾ ਅਸੀਂ ਉਹਦਾ ਸਵਾਗਤ ਕਰਦੇ ਹਾਂ, ਪਰ ਅਸੀਂ ਸਿਰਫ ਆਪਣਾ ਸੰਗਠਨ ਸਟਰੈਂਥਨ ਕਰਨ ਲਈ ਕਰ ਰਹੇ ਹਾਂ। ਇਹ ਜਿਹੜਾ 25 ਸਾਲ ਪੁਰਾਣਾ ਰਿਸ਼ਤਾ ਇੱਦਾਂ ਛੁੱਟਣਾ ਨਹੀਂ, ਤੇ ਮੈਂ ਪ੍ਰਿੰਸ ਜੀ ਨਾਲ ਇਸ ਗੱਲੋਂ ਸਹਿਮਤ ਹਾਂ ਕਿ ਇਕੱਠੇ ਹੀ ਸੀ, ਇਕੱਠੇ ਹੈ ਤੇ ਇਕੱਠੇ ਹੀ ਹੋ ਜਾਣਾ ਇਹਨਾਂ ਨੇ। ਇਹ ਸਿਰਫ ਇਹ ਲੋਕਾਂ ਦੀ ਅੱਖਾਂ 'ਚ ਧੂੜ ਚੋਕਣ ਲਈ ਥੋੜ੍ਹੀ ਦੇਰ ਦਾ ਡਰਾਮਾ। ਚਲੋ ਮੈਂ ਥੋੜ੍ਹਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਊਂਗਾ, ਕੋਸ਼ਿਸ਼ ਕਰੂੰਗਾ ਕਿ ਇਹਨਾਂ ਪੈਨਲਿਸਟ ਤੋਂ ਸਾਰੇ ਜਵਾਬ ਮੈਂ ਲੈ ਸਕਾਂ। ਪਰ ਨਾਲ ਸਵਾਲ ਇਹ ਵੀ ਹੈਗਾ ਕਿ ਕਿਸਾਨ ਇਹਨਾਂ ਦੇ ਏਜੰਡੇ 'ਤੇ ਨਹੀਂ ਹੈਗਾ ਅਤੇ ਅੱਜ ਕਿਸਾਨ ਸਾਡੀ ਡਿਬੇਟ ਵਿੱਚ ਵੀ ਨਹੀਂ ਹੈਗਾ, ਕਿਉਂਕਿ ਅੱਜ ਇਹਨਾਂ ਦੇ ਮਨ ਦੀ ਸੁਣ ਕੇ ਕਿਸਾਨਾਂ ਤੱਕ ਪਹੁੰਚਣੀ ਚਾਹੀਦੀ ਹੈ ਅਤੇ ਫਿਰ ਕਿਸਾਨ ਫੈਸਲਾ ਕਰਨਗੇ 2022 'ਚ ਇਹਨਾਂ ਸਿਆਸਤ ਦਾ, ਇਹਨਾਂ ਸਿਆਸੀ ਲੀਡਰਾਂ ਦਾ ਕਰਨਾ ਕੀ ਹੈ, ਇਹਨਾਂ ਦੇ ਨਾਲ ਤੁਰਨਾ ਜਾਂ ਇਹਨਾਂ ਦਾ ਵਿਰੋਧ ਕਰਨਾ। ਬ੍ਰੇਕ ਤੋਂ ਬਾਅਦ ਵਾਪਸ ਆ ਰਹੇ ਕਿਸਾਨਾਂ ਸਾਰੇ ਪੰਜਾਬ 'ਚ ਕਿਹੜਾ ਪਲੇਟਫਾਰਮ ਤਿਆਰ ਕਰ ਰਹੀ ਹੈ ਪੋਲੀਟਿਕਸ। ਕ੍ਰਿਸ਼ਮਲ ਸ਼ਰਮਾ ਜੀ, ਹਰਚਰਨ ਸਿੰਘ ਲੌਂਗੋਵਾਲ ਹਰਾਂ ਦੀ ਬਰਸੀ ਹੈ, ਬਰਸੀ ਮੌਕੇ ਕਿਸਾਨ ਵਿਰੋਧ ਕਰਦੇ ਪਏ ਆ, ਸੁਖਬੀਰ ਸਿੰਘ ਬਾਦਲ ਦਾ ਉੱਥੇ ਨਾ ਜਾਣਾ ਕਿਸਾਨਾਂ ਦੇ ਵਿਰੋਧ ਕਰਕੇ ਆ ਜਾਂ ਇਹ ਸਮਾਗਮ ਕਰਕੇ ਸੀਗਾ, ਇਹਦੇ ਬਾਰੇ ਕੋਈ ਸਪਸ਼ਟੀਕਰਨ ਦੇ ਸਕਦੇ ਹੋ? ਇਹ ਸਿਰਫ ਸਮਾਗਮ ਕਰਕੇ ਸੀ ਜੀ, ਕਿਉਂਕਿ ਆਲਰੇਡੀ ਹੈਗਾ ਨਹੀਂ ਸੀ ਪ੍ਰੋਗਰਾਮ, ਮੈਂ ਬਣਿਆ ਤਾਂ ਚੰਡੀਗੜ੍ਹ ਆਉਣਾ ਸੀ ਕਿਸਾਨਾਂ ਦੇ ਵਿਰੋਧ ਕਰਕੇ। ਜੇ ਅਸੀਂ ਕਰਨਾ ਹੁੰਦਾ ਤਾਂ ਅਸੀਂ 100 ਦਿਨ 100 ਹਲਕੇ ਪ੍ਰੋਗਰਾਮ ਰੱਖਿਆ ਹੋਇਆ, ਹਰ ਰੋਜ਼ ਸਾਡੇ ਪ੍ਰਧਾਨ ਜੀ ਜਾ ਰਹੇ ਆ ਪਿੰਡਾਂ 'ਚ, ਇਸ ਕਰਕੇ ਨਹੀਂ ਕੈਂਸਲ ਹੋਇਆ ਵੀ ਕਿਸਾਨਾਂ ਦੇ ਵਿਰੋਧ ਕਰਕੇ ਕੈਂਸਲ ਹੋਇਆ। ਉੱਥੇ ਸਾਡੇ ਬੜੇ ਸੀਨੀਅਰ ਲੀਡਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਗਏ ਆ, ਉਹਨਾਂ ਦਾ ਵਿਰੋਧ ਹੋ ਗਿਆ, ਉਹਨਾਂ ਦਾ ਵਿਰੋਧ ਹੋ ਗਿਆ ਕ੍ਰਿਸ਼ਨਪਾਲ ਜੀ। ਵਿਰੋਧ ਦੀ ਗੱਲ ਹੈ ਜਿੱਥੋਂ ਤੱਕ ਹੈਗੀ ਜੀ, ਤਾਂ ਕਿਸਾਨ ਨੂੰ ਸੋਚਣਾ ਪੈਣਾ ਕਿਸਾਨ ਕਿ ਉਸ ਕਿਸ ਨੀਤੀ ਤੇ ਉਹਨਾਂ ਨੇ ਚੱਲਣਾ ਹੈ ਔਰ ਕੌਣ ਉਹਨਾਂ ਦਾ ਹਮਦਰਦ ਹੈ, ਕੌਣ ਉਹਨਾਂ ਦੇ ਖਿਲਾਫ ਹੈ। ਅੱਜ ਭਾਰਤੀ ਜਨਤਾ ਪਾਰਟੀ ਸਿਰਫ ਤੇ ਸਿਰਫ ਦੋਸ਼ੀ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਸਰਕਾਰ ਸੈਂਟਰ 'ਚ ਹੈਗੀ ਹੈ, ਉਹਨਾਂ ਨੇ ਕਿਸਾਨਾਂ ਦੇ ਮਸਲੇ ਨੂੰ ਹੱਲ ਕਰਨਾ ਔਰ ਇਹ ਸਭ ਨੂੰ ਪਤਾ ਹੈ ਕਿ ਉਹ ਜਿੱਦ ਫੜੀ ਬੈਠੀ ਹੈ। ਔਰ ਜਿੱਥੋਂ ਤੱਕ ਕਿਸੇ ਵੀ ਪਾਰਟੀ ਦਾ ਰੋਲ ਹੈ, ਮੈਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਰਿਹਾ, ਸ਼੍ਰੋਮਣੀ ਅਕਾਲੀ ਦਲ ਡਟ ਕੇ ਕਿਸਾਨਾਂ ਦੇ ਹੱਕ 'ਚ ਖੜਾ ਹੈ, ਤਾਂ ਕਿਸਾਨ ਨੂੰ ਇਹ ਗੱਲ ਸੋਚ ਲੈਣੀ ਚਾਹੀਦੀ ਹੈ ਕਿ ਜਿਹੜੇ ਉਹਦੇ ਪੱਖ 'ਚ ਖੜੇ ਆ, ਜਿਹੜੇ ਉਹਦੇ ਹੱਕ ਦੀ ਆਵਾਜ਼ ਬੁਲੰਦ ਕਰ ਰਹੇ ਆ, ਜਿਹੜੇ ਉਹਦੇ ਪਿੱਛੇ ਆਪਣਾ 25 ਸਾਲ ਪੁਰਾਣਾ ਗਠਬੰਧਨ ਛੱਡ ਕੇ ਆਏ ਆ, ਜਿਹਨੇ ਇੰਨਾ ਪੁਰਾਣਾ ਰਿਸ਼ਤਾ ਉਹਨਾਂ ਨਾਲ ਤੋੜਿਆ, ਜਿਹਨੇ ਸੈਂਟਰ ਦੀ ਵਜ਼ੀਰੀ ਛੱਡੀ ਹੈ, ਇਹ ਸਭ ਕੰਮ ਇਸ ਕਰਕੇ ਛੱਡਿਆ ਵੀ ਅਸੀਂ ਕਿਸਾਨ ਦੀ ਆਵਾਜ਼ ਨੂੰ ਉੱਥੇ ਨਹੀਂ ਪਹੁੰਚਾ ਸਕੇ, ਨਹੀਂ ਸਾਡੀ ਉੱਥੇ ਗੱਲ ਬਣੀ, ਤਾਂ ਅਸੀਂ ਗੱਲ ਕੀਤੀ ਹੈ। ਅੱਜ ਕਿਸਾਨ ਨੂੰ ਇਹ ਸੋਚਣਾ ਪਏਗਾ ਕਿ ਕੌਣ ਉਹਦੇ ਹੱਕ 'ਚ, ਕੌਣ ਉਹਦੇ ਖਿਲਾਫ਼ ਹੈ ਔਰ ਕੀ ਇਹ ਕੁਛ। ਜੇ ਅਸੀਂ ਕਿਸੇ ਦਾ ਸਾਰਿਆਂ ਦਾ ਵਿਰੋਧ ਸ਼ੁਰੂ ਕਰਾਂਗੇ ਤਾਂ ਮੈਂ ਨਹੀਂ ਸਮਝਦਾ ਵੀ ਇਹਦੇ ਅੰਦੋਲਨ ਦਾ ਕੋਈ ਫਾਇਦਾ ਹੋਏਗਾ। ਅੰਦੋਲਨ ਦਾ ਫਾਇਦਾ, ਅੰਦੋਲਨ ਲੋਕਾਂ ਨੂੰ ਨਾਲ ਹੋਰ ਜੋੜਨਾ ਚਾਹੀਦਾ, ਸਗੋਂ ਜੇ ਇਸ ਤਰ੍ਹਾਂ ਦੀ ਚੀਜ਼ਾਂ ਹੋਣਗੀਆਂ, ਚਾਹੇ ਉਹ ਕਾਂਗਰਸ ਦਾ ਚਾਹੇ ਕਿਸੇ ਦਾ ਵੀ ਹੈ, ਮੈਂ ਸਮਝਦਾ ਵੀ ਕਿਸਾਨਾਂ ਨੇ ਇਸ ਮਸਲੇ ਤੇ ਪੁਨਰ ਵਿਚਾਰ ਕਰਨਾ ਚਾਹੀਦਾ ਹੈ ਕਿ ਸਾਰੀ ਸਿਆਸੀ ਪਾਰਟੀਆਂ ਦਾ ਅਸੀਂ ਵਿਰੋਧ ਕਰਨਾ ਹੈ। ਜਿਹੜੀ ਸਿਰਫ ਦੋਸ਼ੀ ਹੈ, ਜਿਹੜੀ ਤਾਕਤ ਹੈ, ਜਿਹਨੇ ਕਿਸਾਨ ਕਾਨੂੰਨ ਰੱਦ ਕਰਨੇ ਆ, ਆਪਾਂ ਉਹਦਾ ਵਿਰੋਧ ਕਰਨਾ ਕਿ ਬਾਕੀ। ਕ੍ਰਿਸ਼ਨਪਾਲ ਜੀ ਤੁਸੀਂ ਸਰ ਕਿਹੜੇ ਏਜੰਡੇ ਦੇ ਤਹਿਤ ਵੋਟਾਂ ਮੰਗਣੀਆਂ ਪੰਜਾਬ ਤੋਂ, ਕਿਸਾਨਾਂ ਦਾ ਏਜੰਡਾ ਜਾਂ ਕੋਈ ਹੋਰ ਏਜੰਡਾ? ਏਜੰਡੇ ਕਾਫੀ ਹੈ, ਏਜੰਡੇ ਬਹੁਤ ਹੈ, ਇਕੱਲਾ ਕਿਸਾਨਾਂ ਦਾ ਏਜੰਡਾ ਨਹੀਂ। ਅੱਜ ਏਜੰਡੇ ਕਾਂਗਰਸ ਦੀ ਫੇਲੀਅਰ ਹੈ ਟੋਟਲੀ, ਕਾਂਗਰਸ ਦੀ ਫੇਲੀਅਰ ਨੂੰ ਅਸੀਂ ਲੋਕਾਂ 'ਚ ਲੈ ਕੇ ਜਾਣਾ ਵੀ ਜਿਹੜੇ ਵਾਅਦੇ ਕਰਕੇ ਲੋਕਾਂ ਨੇ ਇਹਨਾਂ ਤੇ ਏਡਾ ਭਾਰੀ ਵਿਸ਼ਵਾਸ ਕੀਤਾ, ਜਿਹਨੂੰ 77 ਤੱਕ ਸੀਟਾਂ ਦੇਤੀਆਂ, ਉਹ ਸੀਟਾਂ ਅਗਰ ਕੋਈ ਮੁੱਦਾ ਹਿੰਦੂ ਸਿੱਖ ਭਾਈਚਾਰੇ ਦੀ ਗੱਲ ਕਰਨਾ, ਅੱਜ ਸਭ ਤੋਂ ਵੱਡੀ ਗੱਲ ਹੈ, ਅੱਜ ਸਾਰਿਆਂ ਨੂੰ ਇੱਕ ਲੜੀ ਚ ਪਰੋਣਾ ਸਭ ਤੋਂ ਵੱਡੀ ਗੱਲ ਹੈ। ਕਿਸੇ ਵੀ ਧਰਮ ਦੀ, ਕਿਸੇ ਵੀ ਵਰਗ ਦੀ ਕੱਟੜਤਾ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ, ਸਾਰੇ ਨਾਲ ਲੈ ਕੇ ਚੱਲ। ਸਰ ਬੀਜੇਪੀ ਦੇ ਹੁੰਦਿਆਂ ਹਿੰਦੂ ਸਿੱਖ ਭਾਈਚਾਰਾ ਖਤਰੇ 'ਚ ਸੀਗਾ ਜਦੋਂ ਬੀਜੇਪੀ ਨਾਲ ਭਾਈਵਾਲ ਸੀ ਤੁਸੀਂ? ਇਹ ਸ੍ਰੀ ਅਟਲ ਬਿਹਾਰੀ ਵਾਜਪੇਈ ਦੇ ਸਮੇਂ ਤੋਂ ਚੱਲੀ ਆ ਰਹੀ ਸੀ ਗੱਠਜੋੜ, ਇਹ ਸਮਾਜਿਕ ਗੱਠਜੋੜ ਸੀ, ਇਹ ਕੋਈ ਸਿਆਸੀ ਨਹੀਂ ਸੀ, ਇਹ ਸਿਰਫ ਉਸ ਭਾਈਚਾਰੇ ਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਕਵਾਇਤ ਸੀ ਇੱਕ। ਔਰ ਅੱਜ ਵੀ ਅਸੀਂ ਇਸ ਗੱਲ ਦੇ ਹਾਮੀ ਆ ਕਿ ਇਸ ਗੱਲ ਤੇ ਸ਼ਾਂਤੀ ਔਰ ਭਾਈਚਾਰਾ ਅਮਨ
ਸਾਡੇ ਵਾਸਤੇ ਸਭ ਤੋਂ ਪ੍ਰਮੁੱਖ ਸਰ ਬੀਜੇਪੀ ਨਾਲੋਂ ਭਾਈਵਾਲ ਟੁੱਟਣ ਤੋਂ ਬਾਅਦ, ਇੱਕ ਮਿੰਟ ਕ੍ਰਿਸ਼ਨਪਾਲ ਜੀ, ਬੀਜੇਪੀ ਨਾਲੋਂ ਭਾਈਵਾਲੀ ਟੁੱਟਣ ਤੋਂ ਬਾਅਦ ਹਿੰਦੂ ਸਿੱਖ ਭਾਈਚਾਰੇ ਨੂੰ ਕੋਈ ਖਤਰਾ ਤਾਂ ਨਹੀਂਗਾ? ਅਕਾਲੀ ਦਲ ਕੀ ਮੰਨਦਾ? ਬਿਲਕੁਲ ਕੋਈ ਖਤਰਾ ਨਹੀਂ, ਕਿਉਂਕਿ ਸਾਰੇ ਲੋਕ ਇਕੱਠੇ ਜੁੜ ਰਹੇ, ਕਾਫਲਾ ਵੱਧ ਰਿਹਾ, ਹਰ ਰੋਜ਼ ਤੁਹਾਡੇ ਸਾਹਮਣੇ ਹੈ, ਚਲੋ ਹਰ ਰੋਜ਼ ਵੱਧ ਰਿਹਾ, ਹੋਰ ਵਧੇਗਾ। ਠੀਕ ਠੀਕ ਹੈ ਸਰ, ਅੱਜ ਸਰ ਮੈਂ ਕੁਛ ਨਹੀਂ ਕਹਿਣਾ ਗਾ, ਤੁਹਾਨੂੰ ਲੋਕਾਂ ਨੇ ਸੁਣਨਾ ਸਰ ਅੱਜ। ਅਹਿਬਾਬ ਗਰੇਵਾਲ, ਤੁਸੀਂ ਵੀ ਹਿੰਦੂ ਸਿੱਖ ਕਰਦੇ ਪਏ ਹੋ ਅਹਿਬਾਬ ਗਰੇਵਾਲ, ਕਿਹੜੀ ਪੋਲਿਟਿਕਸ ਕਰਦੇ ਪਏ ਆਪਾਂ ਲੋਕ? ਸਰ ਅਸੀਂ ਤਾਂ ਕਿਸੇ ਪਾਸੇ ਵੀ ਹਿੰਦੂ ਸਿੱਖ ਨਹੀਂ ਕਰ ਰਹੇ, ਅਸੀਂ ਤਾਂ ਸਿਰਫ ਇਹ ਕਹਿ ਰਹੇ ਹਾਂ ਕਿ ਪੰਜਾਬ ਦੇ ਜਿਹੜੇ ਲੋਕ ਹੈ, ਚਾਹੇ ਕੋਈ ਵੀ ਵਰਗ ਹੋਵੇ, ਹੁਣ ਕਿਸਾਨ ਵਿਚਾਰੇ ਸੜਕਾਂ ਤੇ ਨੇ, ਉਹ ਇੰਨੇ ਕੁ ਫਰਸਟ੍ਰੇਟ ਹੋ ਚੁੱਕੇ ਹੈ ਕਿ ਉਹਨਾਂ ਨੂੰ ਜਿਹੜੇ ਮੁੱਦਿਆਂ ਤੋਂ ਭਟਕਾਇਆ ਗਿਆ, ਜਿਸ ਤਰੀਕੇ ਨਾਲ ਹਿੰਦੂ ਸਿੱਖ ਕੀਤਾ ਗਿਆ, ਜਿਸ ਤਰੀਕੇ ਨਾਲ ਧਾਰਮਿਕ ਮੁੱਦੇ ਬਣਦੇ ਗਏ। ਅਹਿਬਾਬ ਗਰੇਵਾਲ ਜੀ, ਸ਼ਾਇਦ ਤੁਸੀਂ ਭੁੱਲਦੇ ਪਏ ਹੋ, ਤੁਹਾਡੇ ਲੀਡਰ ਇੱਥੇ ਆਏ ਕਿ ਸਿੱਖ ਚਿਹਰਾ ਅਸੀਂ ਦੇਵਾਂਗੇ, ਉੱਤਰਾਖੰਡ ਚ ਜਾਂਦੇ ਆ ਉੱਥੇ ਕਹਿੰਦੇ ਅਸੀਂ ਹਿੰਦੂਆਂ ਦੀ ਰਾਜਧਾਨੀ ਬਣਾਵਾਂਗੇ, ਇਹ ਸਰ ਹਿੰਦੂ ਸਿੱਖ ਨਹੀਂ? ਹਿੰਦੂ ਸਿੱਖ ਬਿਲਕੁਲ ਨਹੀਂ ਸਰ, ਸਾਰੇ ਹਿੰਦੁਸਤਾਨ ਚ ਇੱਕ ਸਟੇਟ ਹੈ, ਪੰਜਾਬੀ ਸੂਬਾ ਕਿਹਨੇ ਕਿਹੜੀ ਗੱਲ ਤੇ ਬਣਾਇਆ ਸੀ ਸਭ ਜਾਣਦੇ ਆ, ਸਾਰੇ ਹਿੰਦੁਸਤਾਨ ਚ ਇੱਕ ਸਟੇਟ ਹੈ ਜਿੱਥੇ ਇੱਕ ਸਿੱਖ ਮੈਜੋਰਿਟੀ ਹੈ, ਇਹ ਬਟ ਸੁਭਾਵਿਕ ਹੈ ਕਿ ਜਿੱਥੋਂ ਦੀ ਜਿਹੜੀ ਮੈਜੋਰਿਟੀ ਹੋਊਗੀ ਉਹਦੀ ਰੈਪ੍ਰੈਜੈਂਟੇਸ਼ਨ ਹੋਣੀ ਚਾਹੀਦੀ ਹੈ। ਅਸੀਂ ਬਿਲਕੁਲ ਵੀ ਇਹਦੇ ਚ ਇਹ ਨਹੀਂ ਕਿਹਾ ਕਿ ਅਸੀਂ ਕੱਢ ਕੇ ਕੁਛ ਲਿਆਵਾਂਗੇ, ਜਦੋਂ ਇੱਕ ਸਟੇਟ ਬਣ ਗਈ, ਜੇ ਉੱਥੇ ਵੀ ਅਸੀਂ ਕਹੀਏ ਕਿ ਅਸੀਂ ਰੈਪ੍ਰੈਜੈਂਟੇਸ਼ਨ ਨਹੀਂ ਹੋਣ ਦੇਵਾਂਗੇ ਤਾਂ ਅਸੀਂ ਗਲਤ ਹੋਵਾਂਗੇ। ਅਹਿਬਾਬ ਜੀ ਉੱਤਰਾਖੰਡ ਜਾ ਕੇ ਤੁਸੀਂ ਕਹਿੰਦੇ ਹਿੰਦੂਆਂ ਦੀ ਅਸੀਂ ਅਧਿਆਤਮਕ ਰਾਜਧਾਨੀ ਬਣਾਉਣੀ ਹੈ, ਉਹਦੇ ਬਾਰੇ ਕੀ ਕਹੋਗੇ ਸਰ? ਸੁਣੋ, ਜਦੋਂ ਨਹੀਂ ਨਹੀਂ ਹਿੰਦੂਆਂ ਦੀ ਅਧਿਆਤਮਕ ਰਾਜਧਾਨੀ, ਜਦੋਂ ਚਾਰ ਧਾਮ ਉੱਥੇ ਨੇ, ਜਦੋਂ ਚਾਰ ਧਾਮ ਉੱਥੇ ਨੇ, ਤੇ ਜੇ ਉਹਦੇ ਬਾਰੇ ਤੁਸੀਂ ਕਹਿੰਦੇ ਹੋ ਕਿ ਅਸੀਂ ਇਹਨੂੰ ਇਸ ਤਰੀਕੇ ਨਾਲ ਡਿਵੈਲਪ ਕਰਾਂਗੇ ਕਿ ਉੱਥੇ ਇੱਕ ਅਧਿਆਤਮਕ ਰਾਜਧਾਨੀ ਬਣੂਗੀ, ਇਹਦੇ ਚ ਕੀ ਗਲਤ ਕਹਿਤਾ ਸਰ? ਤੁਸੀਂ ਮੈਨੂੰ ਲੱਗਦਾ ਸਰ ਬਾਕੀ ਧਰਮਾਂ ਦੇ ਬਾਰੇ ਭੁੱਲ ਗਏ, ਉੱਥੇ ਉੱਤਰਾਖੰਡ ਚ ਕੀ ਕੁਛ ਹੈਗਾ ਸਰ? ਮੈਨੂੰ ਲੱਗਦਾ ਸ਼ਾਇਦ ਤੁਸੀਂ ਉਹਨੂੰ ਛੱਡਦੇ ਪਏ ਹੋ ਸਰ, ਬਾਕੀ ਧਰਮਾਂ ਬਾਰੇ ਬਿਲਕੁਲ ਨਹੀਂ ਭੁੱਲੇ, ਪਰ ਜਦੋਂ ਚਾਰ ਧਾਮ ਨੇ, ਜਿਹਨੂੰ ਉਹ ਚਾਰ ਧਾਮਾਂ ਦੀ ਧਰਤੀ ਕਹਿੰਦੇ ਆ, ਜੇ ਉਹਨਾਂ ਨੂੰ ਪ੍ਰੋਪੋਗੇਟ ਕਰਨਾ ਗਲਤ ਹੈ, ਮੈਂ ਉਹਨੂੰ ਗਲਤ ਨਹੀਂ ਸਮਝੂਗਾ, ਉਹਦੇ ਨਾਲ ਸ਼੍ਰੀ ਵੱਖਰੀ ਡਿਬੇਟ ਵੀ ਕਰਨੀ ਹੈ ਕਿਸ ਦਿਨ, ਧਾਲੀਵਾਲ, ਇਹ ਹਿੰਦੂ ਸਿੱਖ ਤੁਹਾਡੇ ਵਾਲੀ ਪੋਲਿਟਿਕਸ, ਇਹ ਸਾਰੇ ਲੋਕ ਕਰਦੇ ਪਏ ਆ ਜਿਵੇਂ ਤੁਸੀਂ ਕਰਦੇ ਹੋ, ਉਵੇਂ ਕਰਦੇ ਪਏ ਆ, ਕੋਈ ਫਰਕ ਨਹੀਂ ਹੈਗਾ, ਤੁਸੀਂ ਸਾਰਿਆਂ ਨੂੰ ਮਗਰ ਲਾ ਲਿਆ। ਕੁਲਦੀਪ ਧਾਲੀਵਾਲ, ਨਹੀਂ ਦੇਖੋ ਕੇਪੀ, ਸਾਡਾ ਹਿੰਦੂਤਵ ਦਾ ਬਹੁਤ ਕਲੀਅਰ ਏਜੰਡਾ ਹੈ, ਉਹ ਕੋਈ ਪੋਲਿਟਿਕਸ ਦਾ ਏਜੰਡਾ ਨਹੀਂ, ਉਹ ਇੱਕ ਸਮਾਜਿਕ ਏਜੰਡਾ ਹੈ, ਔਰ ਹਿੰਦੂ ਸਿੱਖ ਕਰਨਾ, ਮੁਸਲਮਾਨ ਕਰਨਾ, ਉਹ ਪੋਲੀਟੀਕਲ ਪਾਰਟੀਆਂ ਦੇ ਕੰਮ ਹੈ। ਹਿੰਦੂਤਵ ਦੇ ਏਜੰਡੇ ਤੇ ਗੱਲ ਕਰਨੀ, ਉਹਦੇ ਲਈ ਤੁਹਾਨੂੰ ਮੇਰੇ ਨਾਲ ਇੱਕ ਵੱਖਰੀ ਡਿਬੇਟ ਰੱਖਣੀ ਪਊਗੀ, ਉਹਦਾ ਪੋਲੀਟੀਕਲ ਧਾਲੀਵਾਲ। ਜਿਹੜੀ ਆਮ ਆਦਮੀ ਪਾਰਟੀ ਦੇ ਸਟੇਟਮੈਂਟ, ਆਮ ਆਦਮੀ ਪਾਰਟੀ ਨੇ ਸਟੇਟਮੈਂਟ ਦਿੱਤੀ ਉੱਤਰਾਖੰਡ ਜਾ ਕੇ, ਬੀਜੇਪੀ ਦਾ ਕੀ ਟੇਕ ਆ? ਮੈਂ ਦੱਸਦਾ ਉਸੇ ਗੱਲ ਤੇ ਆਉਣਾ, ਹਿੰਦੂਤਵ ਦਾ ਮੁੱਦਾ ਸਾਰੇ ਵਿਸ਼ਵ ਵਿਆਪੀ ਜੋ ਅੱਜ ਘਟਨਾਕ੍ਰਮ ਹੋ ਰਹੇ ਹੈ ਉਹਦੇ ਤੇ ਭਾਰਤ ਦਾ ਹਿੰਦੂਤਵ ਨੂੰ ਵਧਣਾ ਬਹੁਤ ਸ਼ੁਭ ਸੰਕੇਤ ਹੈ, ਔਰ ਸਾਨੂੰ ਵਧਣਾ ਪਏਗਾ। ਔਰ ਜਿੱਥੋਂ ਤੀਕਰ ਆਮ ਆਦਮੀ ਪਾਰਟੀ ਦੀ ਗੱਲ ਹੈ, ਇਹ ਆਮ ਆਦਮੀ ਪਾਰਟੀ ਨੇ ਇੱਕ ਮਤਲਬ ਕਿ ਸ਼ਗੂਫੇ ਛੱਡਣ ਦੀ ਮਾਹਰ ਹੈ, ਮੁੜ ਕੇ ਆਪਦੇ ਸ਼ਗੂਫੇ ਜਿਹੜੇ ਹੈਗੇ ਵਾਪਸ ਲੈ ਲੈਂਦੇ ਆ, ਮਾਫੀਆਂ ਵੀ ਮੰਗ ਲੈਂਦੇ ਆ। ਹਿੰਦੂ ਰਾਜਧਾਨੀ ਬਣਾਵਾਂਗੇ ਤਾਂ ਮੈਂ ਇਹਨਾਂ ਦਾ ਸਵਾਗਤ ਕਰਦਾ, ਮੈਂ ਸਵਾਗਤ ਕਰਦਾ ਗਰੇਵਾਲ ਸਾਹਿਬ ਦਾ ਕਿ ਹਿੰਦੂ ਤੋਂ ਵੱਲ ਨੂੰ ਇੱਕ ਕਦਮ ਹੋਰ ਵਧਾਉਣਗੇ, ਮੈਂ ਬਹੁਤ ਸਵਾਗਤ ਕਰਦਾ ਇਹਨਾਂ ਦਾ। ਚਲੋ ਕੇਪੀ ਜੀ, ਇੱਕ ਮਿੰਟ ਜਵਾਬ ਦੇਦਾ ਸਰ। ਅਸੀਂ ਸੈਕੂਲਰ ਇੰਡੀਆ ਚ ਵਿਸ਼ਵਾਸ ਰੱਖਦੇ ਹਾਂ ਤੇ ਅਸੀਂ ਵਿਸ਼ਵਾਸ ਰੱਖਦੇ ਹਾਂ ਕਿ ਹਿੰਦੁਸਤਾਨ ਦੇ ਹਰ ਮਜ਼ਹਬ ਨੂੰ ਇੱਥੇ ਬਰਾਬਰ ਦੇ ਹੱਕ ਨੇ। ਅਸੀਂ ਇਹ ਨਹੀਂ ਮੰਨਦੇ ਕਿ ਇੱਕ ਮਜ਼ਹਬ ਨੂੰ ਬਾਹਰ ਕੱਢ ਦਿਓ, ਅਸੀਂ ਇਹ ਨਹੀਂ ਮੰਨਦੇ ਕਿ ਪੱਗ ਬੰਨ ਲਓ ਤੇ ਟੋਪੀ ਪਾ ਲਓ ਤੇ ਮੁਸਲਿਮ ਸਕਲ ਕੈਪ ਨਾ ਪਾਓ, ਅਸੀਂ ਬਿਲਕੁਲ ਇਹ ਵਿਸ਼ਵਾਸ ਨਹੀਂ ਰੱਖਦੇ ਸਰ, ਤੇ ਅਸੀਂ ਤੁਹਾਡੇ ਏਜੰਡੇ ਨਾਲ ਬਿਲਕੁਲ ਵਿਸ਼ਵਾਸ ਨਹੀਂ ਰੱਖਦੇ। ਕੁਲਦੀਪ ਧਾਲੀਵਾਲ, ਇੱਕ ਮਿੰਟ ਰੁਕ ਜਾਓ, ਇੱਦਾਂ ਨਾ ਕਰੋ। ਕੁਲਦੀਪ ਧਾਲੀਵਾਲ, ਜਿਹੜੇ ਦਿੱਲੀ ਬਾਰਡਰ ਤੇ ਬੈਠੇ ਆ, ਕੌਣ ਲੋਕ ਨੇ? ਦੇਖੋ ਜਿਹੜੇ ਬਾਰਡਰ ਤੇ ਬੈਠੇ ਕਿਸਾਨ ਭਰਾ ਨੇ। ਅੱਛਾ, ਕੋਈ ਖਾਲਿਸਤਾਨੀ, ਕੋਈ ਸਿੱਖ, ਕੋਈ ਡਿਵੀਜ਼ਨ ਕਰਨੀ ਹੈ ਜਾਂ ਹੁਣ ਛੱਡਤੀ ਦੀ ਡਿਵੀਜ਼ਨ ਕਰਨੀ? ਸਾਡੇ ਪਲੇਟਫਾਰਮ ਤੇ ਕੇਪੀ ਗੱਲ ਕਹੀ ਖਾਲਿਸਤਾਨੀ, ਕਾਂਗਰਸ ਦੇ ਰਵਨੀਤ ਬਿੱਟੂ ਨੇ ਕਿਹਾ ਜਾ ਕੇ, ਜਦੋਂ ਉਹਨਾਂ ਨੇ ਇੰਦਰਾ ਠੋਕਤੀ ਸ਼ਬਦ ਕਿਹਾ ਕਾਂਗਰਸ ਚੁੱਪ ਰਹੀ, ਜਦੋਂ ਰਵਨੀਤ ਬਿੱਟੂ ਤੇ ਹਮਲਾ ਹੋਇਆ ਉਦੋਂ ਇਹਨਾਂ ਨੇ ਅਸੀਂ ਚੇਤਾਵਨੀ ਦੇ ਦਈਏ ਤਾਂ ਉਹ ਕਹਿੰਦੇ ਵੀ ਸਾਡੇ ਤੇ ਛਾਪ ਲਾਉਣੇ ਹੋ, ਔਰ ਜਿਹੜੀ ਅਸੀਂ ਚੇਤਾਵਨੀ ਦਿੱਤੀ ਉਹ ਚੇਤਾਵਨੀ ਜਿਹੜੀ ਸੀ ਬਿੱਟੂ, ਰਵਨੀਤ ਬਿੱਟੂ ਇਹਨਾਂ ਨੂੰ ਬਿਆਨ ਸੁਣਾਓ, ਇਹਨਾਂ ਦੇ ਮਿਨਿਸਟਰਾਂ ਦੇ, ਇਹਨਾਂ ਦੇ ਬੁਲਾਰਿਆਂ ਦੇ, ਇਹਨਾਂ ਦੇ ਪ੍ਰਧਾਨਾਂ ਦੇ ਬਿਆਨ ਸੁਣਾਓ ਕੁਲਦੀਪ ਜੀ ਨੂੰ, ਇਹ ਸ਼ਾਇਦ ਧਿਆਨ ਚ ਨਹੀਂ ਇਹਨਾਂ ਦੇ ਜਾਂ ਮੈਮਰੀ ਲਾਸ ਹੈ ਇਹਨਾਂ ਦੇ। ਪ੍ਰਿੰਸ ਕੁਲਰ, ਇਹਨਾਂ ਦੇ ਧਿਆਨ ਵਿੱਚ ਹੈ
ਮਵਾਲੀ ਸ਼ਬਦ ਕਿੰਨੇ ਬੋਲਿਆ ਸੀਗਾ ਸਾਰਾ ਪਤਾ ਇਹਨਾਂ ਨੂੰ। ਪ੍ਰਧਾਨ ਮੰਤਰੀ ਜੀ ਨੇ ਅਮਿਤ ਸ਼ਾਹ ਜੀ ਨੇ ਕੀ ਕਿਹਾ ਸੀ ਉੱਥੇ, ਤੁਹਾਡੇ ਬੀਜੇਪੀ ਨੈਸ਼ਨਲ ਪ੍ਰਧਾਨ ਨੇ ਕੀ ਕਿਹਾ ਸੀ ਸਾਰਾ ਕੁਝ ਧਿਆਨ ਚ ਰੱਖੋ ਧਾਲੀਵਾਲ ਸਾਹਿਬ। ਚਲੋ ਮੈਂ ਇੱਕ ਹੋਰ ਛੋਟਾ ਬ੍ਰੇਕ ਲੈ ਕੇ ਵਾਪਸ ਆ ਰਿਹਾ, ਇੱਕ ਮੈਂ ਛੋਟਾ ਬ੍ਰੇਕ ਲੈ ਲਵਾਂ, ਬ੍ਰੇਕ ਲੈ ਲਵਾਂ। ਅੱਜ ਬਹੁਤ ਸੰਜੀਦ, ਬਹੁਤ ਆਰਾਮ ਨਾਲ ਤੁਹਾਡੀ ਗੱਲ ਸੁਣਨੀ ਸਾਰਿਆਂ ਦੀ, ਮੈਂ ਬਹੁਤ ਆਰਾਮ ਨਾਲ ਗੱਲ ਸੁਣਨੀ ਹੈ ਤੁਹਾਡੇ ਸਾਰਿਆਂ ਦੀ। ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਕਿਸਾਨਾਂ ਦੇ ਸਾਰੇ ਪੰਜਾਬ ਵਿੱਚ ਇੱਕ ਪਲੇਟਫਾਰਮ ਤਿਆਰ ਕੀਤਾ ਜਾ ਰਿਹਾ, ਉਹ ਪਲੇਟਫਾਰਮ ਦੀ ਜ਼ਮੀਨ ਕਿਹੜੀ ਹੋਊਗੀ, ਉੱਥੇ ਖੇਤੀ ਕਿਹੜੀ ਹੋਊਗੀ, ਉਹ ਸਭ ਕੁਝ ਤੁਹਾਨੂੰ ਆਉਣ ਵਾਲੇ ਸਮੇਂ 'ਚ ਪਤਾ ਲੱਗੀ ਜਾਊਗਾ। ਪਰ ਕਿਸਾਨਾਂ ਦੇ ਨਾਂ 'ਤੇ ਹਮਦਰਦੀ ਵੰਡਦੇ ਪਏ ਅਤੇ ਹਮਦਰਦੀ ਲੈਂਦੇ ਪਏ ਲੀਡਰ ਆ ਜਿਹੜੇ, ਅਸਲ ਵਿੱਚ ਕਿਸਾਨਾਂ ਲਈ ਕੀ ਕਰਦੇ ਪਏ ਆ? ਸਵਾਲ ਇਹੀ ਹੈ, ਧਰਾਤਲ 'ਤੇ ਇਹ ਕਿਸਾਨਾਂ ਲਈ ਕੀ ਕਰਦੇ ਪਏ ਆ ਜਾਂ ਸਿਰਫ ਬਿਆਨ ਦਿੰਦੇ ਪਏ? ਵਾਪਸ ਆ ਰਿਹਾ, ਸਵਾਲ ਇਹ ਪੁੱਛ ਰਹੇ ਹਾਂ, ਕਿਸਾਨਾਂ ਸਾਰੇ ਪੰਜਾਬ 'ਚ ਕਿਹੜਾ ਪਲੇਟਫਾਰਮ ਤਿਆਰ ਕਰ ਰਹੀ ਹੈ ਪੋਲੀਟਿਕਸ? ਕੁਲਦੀਪ ਧਾਲੀਵਾਲ, 550 ਦੇ ਨੇੜੇ ਕਿਸਾਨ ਜਿਹੜਾ ਸ਼ਹੀਦ ਹੋ ਚੁੱਕਿਆ, ਅਤੇ ਤੁਸੀਂ ਸਾਰੇ ਲੋਕ, ਸਾਰੀਆਂ ਸਿਆਸੀ ਧਿਰਾਂ ਇਸ ਗੱਲ 'ਤੇ ਖੁਸ਼ ਹੋ ਜਾਂਦੀ ਹੈ, ਆਹ ਲੀਡਰ ਉੱਧਰ ਚਲਾ ਗਿਆ, ਆਹ ਲੀਡਰ ਇੱਧਰ ਆ ਗਿਆ, ਕੋਈ ਇਸ ਗੱਲ ਦੀ ਚਿੰਤਾ ਨਹੀਂ ਹੈਗੀ ਤੁਹਾਨੂੰ ਕਿ ਅਸੀਂ ਕਿਸਾਨਾਂ ਲਈ ਕੁਛ ਕਰ ਲਈਏ? ਕੁਲਦੀਪ ਧਾਲੀਵਾਲ, ਪਹਿਲਾ ਮੌਕਾ ਤੁਹਾਨੂੰ, ਉਸ ਤੋਂ ਬਾਅਦ ਬਾਕੀ ਪੈਨਲਿਸਟ ਕੋਲ ਜਾਊਂਗਾ। ਵੀ ਦੇਖੋ, ਜਿੱਥੋਂ ਤੱਕਰ ਤੁਸੀਂ ਫਿਰ ਸ਼ਬਦ ਵਰਤਿਆ ਸ਼ਹੀਦ ਹੋ ਗਿਆ, ਕੋਈ ਵੀ ਕਿਸਾਨ ਨੂੰ ਸਰਕਾਰ ਨੇ, ਰਾਜ ਸਰਕਾਰ ਨੇ ਸ਼ਹੀਦ ਦਾ ਦਰਜਾ ਨਹੀਂ ਦਿੱਤਾ। ਕਿਸੇ ਵੀ ਮ੍ਰਿਤਕ, ਜੇ ਮ੍ਰਿਤਕ ਦੀ ਮੌਤ ਹੋਈ ਹੈ ਉਹ ਦੁਖਦਾਈ ਹੈ ਸਰ। ਸ਼ਹੀਦ ਦਾ ਦਰਜਾ ਤੁਸੀਂ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਨਹੀਂ ਦਿੱਤਾ ਸਰ, ਮਾਫ ਕਰਨਾ ਸਰ। ਕੁਲਦੀਪ ਧਾਲੀਵਾਲ, ਉਹ ਤੁਹਾਡੇ ਦਰਜੇ ਦੇ ਮੁਹਤਾਜ ਨਹੀਂ ਹੈਗੇ ਸਰ। ਕੁਲਦੀਪ ਧਾਲੀਵਾਲ, ਉਹ ਤੁਹਾਡੇ ਦਰਜੇ ਦੇ ਮੁਹਤਾਜ ਨਹੀਂ ਹੈਗੇ। ਬੋਲੋ ਸਾਨੂੰ ਕਾਨੂੰਨ ਚਾਹੀਦਾ ਖੁਦਕੁਸ਼ੀਆਂ ਰੋਕਣ ਲਈ। ਕੌਣ ਜ਼ਿੰਮੇਵਾਰ ਹੈ 28 ਕਿਸਾਨਾਂ ਦੀਆਂ ਖੁਦਕੁਸ਼ੀਆਂ ਦਾ? ਬੀਜੇਪੀ ਵਾਰ ਜਿਹੜਾ ਉਹ ਸ਼ਹਾਦਤ ਦਾ ਨਾਮ ਲੈ ਕੇ ਵਾਰ ਵਾਰ ਜਿਹੜਾ ਹੈਗਾ ਬੀਜੇਪੀ ਜ਼ਿੰਮੇਵਾਰ ਹੈ। ਸ਼ਹੀਦ ਹੋਏ ਤੁਸੀਂ ਮੌਨ ਰੱਖੋ, ਉਹਨਾਂ ਨੇ ਮੌਨ ਰੱਖਿਆ ਸੀਗਾ, ਉਹ ਮੌਨ ਦੀ ਸਫਾਈ ਦੇ ਸਕਦੇ ਹੋ, ਜਸਟੀਫਿਕੇਸ਼ਨ ਦੇ ਸਕਦੇ ਹੋ ਤੁਸੀਂ ਕਾਹਦਾ ਮੌਨ ਰੱਖਿਆ ਸੀ? ਕਿਉਂ ਸਫਾਈ ਦੀ ਗੱਲ ਹੈ ਯਾਰ, ਜੇ ਕਿਸੇ ਸਾਡੇ ਭਰਾ ਦੀ ਉੱਥੇ ਅਚਨਚੇਤ ਮੌਤ ਹੋਈ ਹੈ, ਉਹਦੇ ਦੁੱਖ ਸ਼ਰੀਕ ਹੋਣਾ ਕਿੱਥੇ ਮਾੜਾ ਹੈ? ਚਲੋ ਹੋਣਾ ਚਾਹੀਦਾ, ਪਰ ਸ਼ਹੀਦ ਕਹਿ ਕੇ ਮਜ਼ਾਕ ਉਡਾਉਣਾ ਮਾੜਾ ਹੈ। ਰਾਜਨੀਤਿਕ ਪਾਰਟੀਆਂ ਦੀ ਰਾਜਨੀਤੀ ਕਰਨੀ ਮਾੜੀ ਹੈ। ਠੀਕ ਠੀਕ ਹੈ ਸਰ, ਠੀਕ ਹੈ। ਪ੍ਰਿੰਸ ਕੁਲਰ, ਸ਼ਹੀਦ ਹੈਗੇ ਆ ਕਿਸਾਨ ਉਹ ਜਾਂ ਨਹੀਂ, ਜਾਂ ਕਿਸਾਨ ਐਵੇਂ ਝੂਠ ਮਾਰੀ ਜਾਂਦੇ ਆ? ਪ੍ਰਿੰਸ ਕੁਲਰ, ਨਹੀਂ ਦੇਖੋ ਗੱਲ ਇਹ ਆ ਕੇਪੀ ਜੀ, ਤੁਸੀਂ ਤੇ ਗਲਤ ਬੰਦਿਆਂ ਕੋਲ ਸਵਾਲ ਪੁੱਛ ਰਹੇ ਹੋ। ਬੀਜੇਪੀ ਨੇ ਇਹਨਾਂ ਸਿਰਫ ਧਰਮ ਦੀ ਵੋਟਾਂ ਦੀ ਖਾਤੇ ਰਾਜਨੀਤੀ ਕਰਨੀ ਹੈ? ਮੈਂ ਤੇ ਪਹਿਲਾਂ ਇਹਨਾਂ ਦੀ ਗੱਲ ਦਾ ਪੁੱਛਿਆ ਕੁਲਦੀਪ ਜੀ, ਪਹਿਲੇ ਹਿੰਦੁੱਤਵ ਨਾਲ ਲੋਕਾਂ ਦਾ ਢਿੱਡ ਨਹੀਂ ਭਰਨਾ? ਅੱਜ ਪੈਟਰੋਲ ਡੀਜ਼ਲ ਰਸੋਈ ਗੈਸ ਦੀਆਂ ਕੀਮਤਾਂ, ਜੀ ਡੀ ਪੀ, ਬੇਰੋਜ਼ਗਾਰੀ, ਕਿੰਨੀਆਂ ਮੁਸ਼ਕਲਾਂ ਨੇ, ਉਹ ਤੇ ਗੱਲ ਕਰੋ। ਤੁਸੀਂ ਜਿਹੜੇ ਸਰਹੱਦਾਂ ਦੇ ਸੈਨਿਕ ਸ਼ਹੀਦ ਕਰਾਤੇ ਉਹਨਾਂ ਦੀ ਗੱਲ ਕਰੋ। ਮੈਂ ਤੁਹਾਡੀ ਗੱਲ ਚ ਨਹੀਂ ਬੋਲਿਆ ਧਾਲੀਵਾਲ ਸਾਹਿਬ, ਇੱਕ ਮਿੰਟ ਕੁਲਦੀਪ ਧਾਲੀਵਾਲ ਆਜੂਗਾ ਤੁਹਾਡੇ ਕੋਲ, ਇਦਾਂ ਨਾ ਕਰੋ, ਇਦਾਂ ਨਾ ਕਰੋ ਪਲੀਜ਼, ਮੇਰੀ ਰਿਕੁਐਸਟ ਹੈ ਤੁਹਾਨੂੰ ਸਾਰਿਆਂ ਨੂੰ, ਇਦਾਂ ਨਾ ਕਰੋ। ਦੂਜੀ ਗੱਲ, ਹਾਂ ਬੋਲੋ ਪ੍ਰਿੰਸ ਕੁਲਰ। ਦੂਜੀ ਗੱਲ ਕੇਪੀ ਜੀ ਜਿਹੜੀ ਇਹ ਗੱਲ ਕਰਦੇ ਨਾ ਵਾਰ ਵਾਰ ਕੇ 28 ਮੌਤਾਂ ਜਾਂ ਦੂਜਾ, ਇਹਦੇ ਜ਼ਿੰਮੇਵਾਰ ਤੁਸੀਂ ਬੀਜੇਪੀ ਵਾਲੇ ਹੋ। ਅਸੀਂ ਤੇ ਕੇਪੀ ਜੀ ਜਦੋਂ ਯੂਪੀਏ 1-2 ਦੀ ਸਰਕਾਰ ਚ 75,000 ਕਰੋੜ ਦੇ ਕਿਸਾਨਾਂ ਦੇ ਕਰਜ਼ੇ ਮਾਫ ਕੀਤੇ, ਅੱਜ 500 ਸੀ ਕਰੋੜ ਦੇ, ਇਹ ਇਸ ਜ਼ਿੰਮੇਵਾਰੀ ਤੋਂ ਇਸ ਇਹ ਸਾਰੀ ਪਾਲਿਸੀਸ ਆ ਜਿਹੜੀਆਂ ਸਮੇਂ-ਸਮੇਂ ਤੇ ਸਰਕਾਰਾਂ ਬਣਾਉਂਦੀਆਂ ਰਹੀਆਂ, ਇਸ ਤੇ ਤੁਸੀਂ ਕੱਲਾ ਬੀਜੇਪੀ ਨੂੰ ਇਲਜ਼ਾਮ ਨਹੀਂ ਲਾ ਸਕਦੇ। ਨਹੀਂ ਪ੍ਰਿੰਸ ਕੁਲਰ, ਆਪਾਂ ਰੀਜ਼ਨੇਬਲ ਗੱਲ ਕਰੀਏ ਨਾ, ਪਲੀਜ਼ ਬੋਲੋ। ਰੀਜ਼ਨੇਬਲ ਹੀ ਮੈਂ ਕਰ ਰਿਹਾ ਕੇਪੀ ਜੀ, ਗੱਲ ਤੇ ਸੁਣ ਲਓ। ਹਾਂ ਬੋਲੋ। ਜਿਹੜੇ ਉੱਥੇ ਸ਼ਹੀਦ ਹੋਏ ਨੇ ਕਿਸਾਨ, ਪੰਜਾਬ ਸਰਕਾਰ ਨੇ ਉਹਨਾਂ ਨੂੰ ਨੌਕਰੀਆਂ ਜਿਹੜਾ ਹੈਗਾ ਵਾ 10 ਕਰੋੜ ਰੁਪਈਆ ਅਸੀਂ ਉਹਨਾਂ ਤੇ ਜਿਹੜੀਆਂ ਜਿੰਨਾ ਜਾਨਾਂ ਬੇਸ਼ਕੀਮਤੀ ਗਈਆਂ ਨੇ ਸੰਘਰਸ਼ ਦੇ ਦੌਰਾਨ ਉਹਨਾਂ ਦੇ ਪਰਿਵਾਰਾਂ ਦੀ ਮਦਦ ਕੀਤੀ। ਦੱਸੋ ਆਮ ਆਦਮੀ ਪਾਰਟੀ ਵਾਲੇ ਵੀ ਇੱਥੇ ਬੈਠੇ ਆ ਦਿੱਲੀ ਦੇ, ਉੱਥੇ ਸਰਹੱਦ ਤੇ ਜਾਨਾਂ ਗਈਆਂ, ਕਿਸੇ ਨੇ ਮਦਦ ਕੀਤੀ ਉਹ ਕਿਸਾਨਾਂ ਦੀ? ਦੂਜੀ ਗੱਲ, ਆਪਣਾ ਇਹ ਆਮ ਆਦਮੀ ਪਾਰਟੀ ਦੇ ਗਰੇਵਾਲ ਸਾਹਿਬ ਕਹਿ ਰਹੇ ਆ ਕਿ ਜੀ ਅਸੀਂ ਰਾਜਨੀਤੀ ਅਧਿਆਤਮਿਕ ਰਾਜਧਾਨੀ ਬਣਾਉਣੀ ਆ, ਇੱਥੇ ਆ ਕੇ ਸਿੱਖ ਦੀ ਗੱਲ ਕਰਦੇ ਆ। ਗਰੇਵਾਲ ਸਾਹਿਬ, ਦਿੱਲੀ ਤੁਹਾਡੀ ਸਰਕਾਰ ਆ, ਉੱਥੇ ਕਿਸੇ ਦਲਿਤ ਨੂੰ ਬਣਾਓ ਹਾਂ ਉਪ ਮੁੱਖ ਮੰਤਰੀ, ਉੱਥੇ ਕਿਸੇ ਸਿੱਖ ਨੂੰ ਮਿਨਿਸਟਰ ਬਣਾਓ ਸਾ। ਸੋ ਇਹੋ ਜਿਹੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ ਆ। ਲੋਕ ਬੜੇ ਸਮਝਦਾਰ ਨੇ, ਸਾਰੀਆਂ ਗੱਲਾਂ ਜਾਣਦੇ ਨੇ। ਬੀਜੇਪੀ ਪੂਰੀ ਤਰ੍ਹਾਂ ਐਕਸਪੋਜ਼ ਹੋ ਚੁੱਕੀ ਆ। ਅਕਾਲੀ ਦਲ ਅੱਜ ਵੀ ਕੇਪੀ ਜੀ ਮੈਂ ਕਹਿੰਦਾ ਵਾ, ਬੜੀ ਜ਼ਿੰਮੇਵਾਰੀ ਨਾਲ ਕਹਿ ਰਹੇ ਇਕੱਠੇ ਨੇ, ਇਹ ਲੋਕਾਂ ਨੂੰ ਸ਼ਦਾਈ ਬਣਾਉਣਾ ਚਾਹੁੰਦੇ ਨੇ, ਲੋਕਾਂ ਨੇ ਸ਼ਦਾਈ ਨਹੀਂ ਬਣਨਾ, ਇਹਨਾਂ ਦੀਆਂ ਸਾਰੀਆਂ ਚਾਲਾਂ ਸਮਝਦੇ ਨੇ, ਇਹਨਾਂ ਦਾ ਪਰਦਾ ਫਾਸ਼ ਹੋ ਚੁੱਕਾ ਵਾ। ਇਹ ਜਿੰਨੇ ਮਰਜ਼ੀਆਂ ਸਫਾਈਆਂ ਦਿੰਦੇ ਰਹਿਣ, ਜਿੰਨੇ ਮਰਜ਼ੀ ਗੁੰਮਰਾਹਪੂਰਨ ਬਿਆਨ ਦਿੰਦੇ ਰਹਿਣ, ਇਹਨਾਂ ਦਾ ਕੁਛ ਨਹੀਂ ਬਣਨਾ। ਠੀਕ ਹੈ, ਅਹਿਬਾਬ ਗਰੇਵਾਲ, ਆਮ ਆਦਮੀ ਪਾਰਟੀ ਜਦੋਂ ਵੋਟਾਂ ਲੈਣ ਜਾਊਗੀ 2022 ਦੀ ਤਿਆਰੀ ਤੁਸੀਂ ਕਰਦੇ ਪਏ ਹੋ,
ਕਿਸਾਨਾਂ ਦੇ ਨਾਂ ਤੇ ਤੁਸੀਂ ਕੀ ਦੱਸੋਗੇ ਜਾ ਕੇ ਵੀ ਅਸੀਂ ਕੀ ਕੀਤਾ ਜਾਂ ਸਾਡੀ ਧਿਰ ਨੇ ਕੀ ਕੀਤਾ? ਅਹਿਬਾਬ ਗਰੇਵਾਲ, ਅਹਿਬਾਬ ਜੀ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ? ਚਲੋ, ਮੇਰੀ ਆਵਾਜ਼ ਤੁਹਾਡੇ ਤੱਕ ਨਹੀਂ ਪਹੁੰਚ ਰਹੀ ਮੈਨੂੰ ਲੱਗਦਾ, ਮੈਂ ਬਾਅਦ 'ਚ ਆਜੂੰਗਾ ਤੁਹਾਡੇ ਕੋਲ। ਕ੍ਰਿਸ਼ਨਪਾਲ ਸ਼ਰਮਾ, ਕਿਸਾਨ ਤੁਹਾਡੇ 'ਤੇ ਹਜੇ ਵੀ ਸ਼ੱਕ ਕਰਦੇ ਪਏ ਆ, ਤੁਸੀਂ ਕਹਿੰਦੇ ਅਸੀਂ ਕਿਸਾਨਾਂ ਦੇ ਹੱਕ ਵਿੱਚ ਅਸਤੀਫਾ ਦਿੱਤਾ, ਉਸ ਦੇ ਬਾਵਜੂਦ ਤੁਹਾਨੂੰ ਸ਼ੱਕ ਦੀ ਨਜ਼ਰ ਨਾਲ ਦੇਖਿਆ ਜਾ ਰਿਹਾ। ਕ੍ਰਿਸ਼ਨਪਾਲ ਸ਼ਰਮਾ, ਤੁਸੀਂ ਕਿਵੇਂ ਕਿਸਾਨਾਂ ਨੂੰ ਮਨਾਓਗੇ? ਮੈਂ ਆ ਰਿਹਾ ਅਹਿਬਾਬ ਗਰੇਵਾਲ ਤੁਹਾਡੇ ਕੋਲ। ਕੇਪੀ ਜੀ, ਕਿਸਾਨਾਂ ਨੂੰ ਕੋਈ ਸ਼ੱਕ ਨਹੀਂ ਹੈ, ਜੇ ਕਿਸੇ ਉੱਤੇ ਕੋਈ ਲੰਗਰ ਦਾ ਪ੍ਰਬੰਧ ਕੀਤਾ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਕੀਤਾ, ਜੇ ਉੱਥੇ ਡਾਕਟਰੀ ਸਹਾਇਤਾ ਦਾ ਪ੍ਰਬੰਧ ਕੀਤਾ, ਜੇ ਉੱਥੇ ਐਂਬੂਲੈਂਸਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਕੀਤੀ। ਕਿਸਾਨ ਦੇ ਹੱਕ 'ਚ ਜੇ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਜੇ ਕਿਸੇ ਨੇ ਮੰਤਰੀ ਦਾ ਪਦ ਛੱਡਿਆ ਉਹ ਸ਼੍ਰੋਮਣੀ ਅਕਾਲੀ ਦਲ ਹੈ, ਜੇ ਕਿਸੇ ਨੇ 25 ਸਾਲ ਪੁਰਾਣਾ ਦੇਖੋ, ਲਿਪ ਸਰਵਿਸ ਬਹੁਤ ਹੋ ਗਈ, ਅਚਨਚੇਤ ਮੌਤਾਂ ਨਹੀਂ ਹੋਈਆਂ, ਜਿਹੜੇ ਬੇਚਾਰੇ ਉੱਥੇ ਸੰਘਰਸ਼ ਕਰਨ ਗਏ ਉਹਨਾਂ ਦੀ ਮੌਤ ਹੋਈ, ਸੰਘਰਸ਼ ਵਿੱਢ ਕੇ ਗਏ ਸੀ, ਸੰਘਰਸ਼ ਚ ਮਰਨ ਵਾਲਿਆਂ ਨੂੰ ਸ਼ਹੀਦ ਹੀ ਆਖਿਆ ਜਾਂਦਾ, ਪਹਿਲੀ ਗੱਲ। ਦੂਜੀ ਗੱਲ, ਅਸੀਂ ਕਿਸਾਨਾਂ ਲਈ ਇੱਕ ਕੰਕਰੀਟ ਰੋਡ ਮੈਪ ਦੇ ਰਹੇ ਹਾਂ, ਜਿਹੜਾ ਰੋਜ਼ ਦਾ ਇੱਕ ਕਿਸਾਨ ਵਿਚਾਰਾ ਖੁਦਕੁਸ਼ੀ ਕਰ ਰਿਹਾ ਸੀ, ਉਹ ਇੰਨੇ ਕਰਜ਼ੇ ਮਾਫੀਆਂ ਦੇ ਬਾਵਜੂਦ ਕਰ ਰਿਹਾ ਸੀ, ਅਸੀਂ ਇਹੋ ਜਿਹਾ ਰੋਡ ਮੈਪ ਦੇ ਰਹੇ ਹਾਂ ਕਿ ਐਗਰੋ ਇੰਡਸਟਰੀ, ਸਮਾਲ ਸਕੇਲ ਇੰਡਸਟਰੀ, ਜਿਹੜੀ ਕਿਸਾਨ ਦੀ ਡਾਇਵਰਸੀਫਿਕੇਸ਼ਨ ਹੈ, ਜਿਹੜੀ ਕਿਸਾਨੀ ਦੀ ਡਾਇਵਰਸੀਫਿਕੇਸ਼ਨ ਹੈ, ਜਿਹਦੀ ਪੰਜਾਬ ਨੂੰ ਬਹੁਤ ਜ਼ਿਆਦਾ ਲੋੜ ਹੈ, ਜਿਹਦੂ ਬਿਨਾਂ ਆਪਣੀ ਕਿਸਾਨੀ ਤਬਾਹ ਹੋ ਜੂਗੀ, ਅਸੀਂ ਉਹ ਲੈ ਕੇ ਆਵਾਂਗੇ। ਅਸੀਂ ਇਹ ਰੋਡ ਮੈਪ ਦੇ ਰਹੇ ਹਾਂ ਕਿ ਅਸੀਂ ਜਿਹੜੀ ਕਿਸਾਨ ਦੀ ਪ੍ਰੋਡਿਊਸ ਹੈ, ਜਿਹੜੇ ਕਿਸਾਨੀ ਅਧਾਰੇ ਨੇ, ਉਹਨਾਂ ਨੂੰ ਬਫਰ ਬਣਾ ਕੇ ਉਹਨੂੰ ਮਾਰਕੀਟ ਕਰਾਂਗੇ ਤੇ ਪ੍ਰੋਫਿਟ ਕਿਸਾਨ ਨਾਲ ਸ਼ੇਅਰ ਕਰਾਂਗੇ। ਅਸੀਂ ਇਹ ਲੈ ਕੇ ਆ ਰਹੇ ਹਾਂ ਕਿ ਸਰਕਾਰ ਦਾ ਕੰਮ ਕਿਸਾਨੀ ਨੂੰ ਪ੍ਰੋਫਿਟੇਬਲ ਬਣਾਉਣਾ ਹੋਊਗਾ। ਅਸੀਂ ਲਿਪ ਸਰਵਿਸ ਨਹੀਂ ਦੇ ਰਹੇ ਕਿ ਇੰਨਾ ਕਰਜ਼ਾ ਮਾਫ਼ ਕਰਤਾ ਤੇ ਆਪਣੇ ਚਹੇਤਿਆਂ ਦਾ ਕਰਜ਼ਾ ਮਾਫ਼ ਕਰ ਦਈਏ। ਸੋ ਮੈਂ ਮਾਫ਼ੀ ਚਾਹੂੰਗਾ, ਇਹ ਤਿੰਨੇ ਪਾਰਟੀਆਂ ਬਾਰੀ ਬਾਰੀ ਸਿਰ ਰਾਜ ਕੀਤਾ, ਇਹਨਾਂ ਪਾਰਟੀਆਂ ਕਰਕੇ ਹੀ ਰੋਜ਼ ਦੀ ਇੱਕ ਗਿਣਤੀ ਦਾ ਇੱਕ ਕਿਸਾਨ ਮਰ ਰਿਹਾ ਸੀ ਵਿਚਾਰਾ, ਤੇ ਹੁਣ ਉਹਨਾਂ ਨੂੰ ਉੱਥੇ ਬਾਰਡਰਾਂ ਤੇ ਬਹਿ ਕੇ ਸੰਘਰਸ਼ ਕਰਨਾ ਪੈ ਰਿਹਾ। ਠੀਕ ਕੁਲਦੀਪ ਧਾਲੀਵਾਲ, ਜੇ ਤਾਂ ਤੁਸੀਂ ਖੁੱਲ੍ਹ ਕੇ ਜਵਾਬ ਦੇ ਸਕਦੇ ਹੋ ਮੇਰੇ ਸਵਾਲ ਦਾ, ਤੁਹਾਡੇ ਪ੍ਰਧਾਨ ਨੂੰ, ਸੂਬਾ ਪ੍ਰਧਾਨ ਨੂੰ ਪਾਰਟੀ ਹਾਈਕਮਾਨ ਨੇ ਬਹੁਤ ਕੁਛ ਪੁੱਛਿਆ ਅਤੇ ਬਹੁਤ ਕੁਛ ਕਿਹਾ, ਪਰ ਤੁਹਾਡੇ ਇੰਨੀਆਂ ਬੈਠਕਾਂ ਹੋਣ ਦੇ ਬਾਵਜੂਦ ਤੁਹਾਡੇ ਲੀਡਰ ਤੁਹਾਡਾ ਰੁਕਦੇ ਨਹੀਂ ਪਏਗੇ, ਉਸ ਦੇ ਬਾਵਜੂਦ ਤੁਸੀਂ ਕੇਂਦਰੀ ਆਪਦੀ ਲੀਡਰਸ਼ਿਪ ਨੂੰ ਇਹ ਕਨਵਿੰਸ ਕਰਾਉਣ ਵਿੱਚ ਨਾਕਾਮਯਾਬ ਕਿਉਂ ਹੋ ਕਿ ਕਿਸਾਨਾਂ ਦੇ ਮਸਲੇ 'ਤੇ ਗੱਲ ਸੁਣੋ ਸਾਡੀ, ਕਿਉਂ ਨਾਕਾਮਯਾਬ ਹੋ ਤੁਸੀਂ ਕੁਲਦੀਪ ਧਾਲੀਵਾਲ? ਮਾਨਯੋਗ ਅਸ਼ਵਨੀ ਸ਼ਰਮਾ ਜੀ ਦੀ ਪ੍ਰਧਾਨਗੀ ਦੇ ਵਿੱਚ ਲਗਾਤਾਰ ਕੱਲ ਵੀ ਸਾਡੀ ਸਾਰੀ ਸਟੇਟ ਬੋਡੀ ਕੇਂਦਰ ਲੀਡਰਸ਼ਿਪ ਨਾਲ ਬੈਠਕ ਕਰਕੇ ਆਈ ਹੈ, ਔਰ ਉਸੇ ਦਾ ਨਤੀਜਾ ਹੈ ਕਿ ਦੀਵਾਰ ਤੋਂ ਫਿਰ ਜਿਹੜਾ ਮਸੌਦਾ ਹੈਗਾ ਉਹ ਕਿਸਾਨਾਂ ਲਈ ਤਿਆਰ ਹੋ ਰਿਹਾ, ਔਰ ਉਹਦੇ ਲਈ ਥੋੜੇ ਦਿਨਾਂ ਦੇ ਵਿੱਚ ਕੋਈ ਗੱਲ ਜਿਹੜੀ ਹੈ ਉਹ ਸਾਹਮਣੇ ਆਵੇਗੀ। ਔਰ ਦੂਜੀ ਗੱਲ, ਮੈਂ ਜਿਹੜੀ ਗਰੇਵਾਲ ਸਾਹਿਬ ਨੇ ਗੱਲ ਰੱਖੀ ਹੈ, ਗਰੇਵਾਲ ਸਾਹਿਬ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਤੁਸੀਂ 2017 ਦੇ ਵਿੱਚ ਵੀ ਇਹੀ ਗੱਲਾਂ ਕੀਤੀਆਂ ਸੀਗੀਆਂ, ਔਰ ਜਿਹੜਾ ਕੁਛ ਤੁਸੀਂ ਹੁਣ ਕਿਹਾ ਕਾਨੂੰਨ ਦੇ ਵਿੱਚ ਉਹੀ ਕੁਛ ਹੈ, ਬਿਲਕੁਲ ਤੁਸੀਂ ਵਾਪਸ ਕਰਾਉਣਾ ਚਾਹੁੰਦੇ ਹੋ, ਤੁਸੀਂ ਉਹ ਜਿਹੜਾ ਕਾਨੂੰਨ ਹੈ ਬਿਨਾਂ ਕਾਨੂੰਨ ਤੋਂ ਕਿਵੇਂ ਲੈ ਕੇ ਆਓਗੇ ਸਾਰਾ ਕੁਛ? ਤੁਹਾਨੂੰ ਮੌਜੂਦਾ ਸਿਸਟਮ ਨੂੰ ਬਦਲਣਾ ਪਊਗਾ, ਜੇ ਤੁਸੀਂ ਮੌਜੂਦਾ ਸਿਸਟਮ ਨੂੰ ਬਦਲਣ ਦੀ ਹਾਮੀ ਭਰਦੇ ਹੋ ਜਿਹੜੇ ਪੰਜਾਬ ਸਰਕਾਰ ਦੇ 17 ਕਿ 18 ਅਧਾਰੇ ਨੇ ਕਿਸਾਨੀ। ਕੁਲਦੀਪ ਜੀ ਬੋਲੋ, ਕੁਲਦੀਪ ਧਾਲੀਵਾਲ ਇਦਾਂ ਨਾ ਕਰਿਆ ਕਰੋ, ਇਦਾਂ ਨਾ ਕਰੋ, ਸਵਾਲ ਪੁੱਛਿਆ ਸੀ, ਸੁਣ ਲਓ ਨਾ, ਹੁਣ ਸੁਣ ਲਓ, ਬੋਲੋ ਮਿਸਟਰ ਗਰੇਵਾਲ, ਜਵਾਬ ਲੈ ਲਓ, ਬੋਲੋ ਬੋਲੋ, ਜਵਾਬ ਲੈ ਲਓ। ਜਿਹੜੇ ਕਾਨੂੰਨ ਲਿਆਉਣ ਦੀ ਲੋੜ ਨਹੀਂ, ਕਿਸਾਨਾਂ ਨੂੰ ਕੈਪੀਟਲਿਸਟ ਮੂਹਰੇ ਪੂੰਜੀਪਤੀਆਂ ਮੂਹਰੇ ਸਿੱਟਣ ਦੀ ਲੋੜ ਨਹੀਂ, ਜਿਹੜੇ ਪੰਜਾਬ ਸਰਕਾਰ ਦੇ ਆਲਰੇਡੀ ਐਗਜ਼ਿਸਟਿੰਗ ਅਧਾਰੇ ਨੇ ਉਹਨਾਂ ਅਧਾਰਿਆਂ ਨੂੰ ਇਸਤੇਮਾਲ ਕਰਕੇ ਕਿਸਾਨੀ ਨੂੰ ਮਜ਼ਬੂਤ ਤੇ ਪ੍ਰੋਫਿਟੇਬਲ ਬਣਾਉਣ ਦੀ ਲੋੜ ਹੈ। ਅਸੀਂ ਉੱਦਾਂ ਲਿਆਵਾਂਗੇ, ਅਸੀਂ ਇਹ ਨਹੀਂ ਕਰਾਂਗੇ ਕਿ ਆਪਣੀਆਂ ਮੰਡੀਆਂ ਖਤਮ ਕਰਾਂਗੇ, ਅਸੀਂ ਇਹ ਨਹੀਂ ਕਰਾਂਗੇ ਕਿ ਸਰ ਸੁਣ ਲਓ, ਸੁਣ ਲਓ, ਇੱਕ ਮਿੰਟ ਕੁਲਦੀਪ ਧਾਲੀਵਾਲ ਆ ਜਾਣਾ ਤੁਹਾਡੇ ਕੋਲ, ਕੁਲਦੀਪ ਧਾਲੀਵਾਲ ਆ ਜਾਣਾ, ਆ ਜਾਣਾ, ਸੁਣ ਲਓ, ਆ ਜਾਣਾ ਕੁਲਦੀਪ ਧਾਲੀਵਾਲ, ਆਣਾ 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 ਪਲੀਜ਼। ਪ੍ਰਧਾਨ ਮੰਤਰੀ ਜੀ ਕਹਿ ਰਹੇ ਸੀ ਕਿ ਹਰ ਬਲਾਕ 'ਚ ਸਾਇਲੋ ਬਣਵਾਵਾਂਗੇ, ਪੰਜਾਬ ਤੇ ਹਰਿਆਣੇ ਹਰ ਬਲਾਕ 'ਚ ਅੰਬਾਨੀ ਅਦਾਨੀ ਸਾਇਲੋ ਬਣਾ ਚੁੱਕੇ ਨੇ,
ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੋ ਰਿਹਾ ਸੀ। ਇਹ ਸਾਜ਼ਿਸ਼ ਨਹੀਂ ਕਾਮਯਾਬ ਹੋਣ ਦੇਵਾਂਗੇ। ਅਸੀਂ ਸਰਕਾਰੀ ਠੀਕ ਹੈ ਗਰੇਵਾਲ ਜੀ ਠੀਕ ਹੈ ਤੁਹਾਡਾ ਆਰਗੂਮੈਂਟ ਆ ਗਿਆ। ਹਾਂ ਕੁਲਦੀਪ ਧਾਲੀਵਾਲ, ਸਾਡੇ ਦੇਸ਼ ਚ ਬਹੁਤ ਚਿਰ ਤੋਂ ਪੀਪੀ ਪ੍ਰਾਈਵੇਟ ਪਾਰਟਨਰਸ਼ਿਪ ਚੱਲ ਰਹੀ ਹੈ ਔਰ ਤੁਹਾਡੇ ਆਪ ਦੇ ਮੈਨੀਫੈਸਟੋ ਦੇ ਵਿੱਚ ਤੁਸੀਂ ਪਹਿਲਾ 2017 ਚ ਕੁਲਦੀਪ ਧਾਲੀਵਾਲ ਇੱਕ ਮਿੰਟ ਜਵਾਬ ਦੇ ਸਕਦੇ ਤੁਸੀਂ ਕਿ ਇਹ ਖੇਤੀ ਕਾਨੂੰਨਾਂ ਦੇ ਪਾਸ ਹੋਣ ਤੋਂ ਪਹਿਲਾਂ ਇਹ ਬਣਨ ਤੋਂ ਪਹਿਲਾਂ ਸਾਈਲੋ ਬਣਾਏ ਗਏ ਸੀਗੇ, ਸਾਈਲੋ ਲਈ ਪਰਮਿਸ਼ਨ ਹੋਈ ਸੀ, ਇਹ ਜਵਾਬ ਦੇ ਸਕਦੇ? ਇੱਕ ਵੀ ਪ੍ਰਾਈਵੇਟ ਸਾਈਲੋ ਮੈਨੂੰ ਗਰੇਵਾਲ ਸਾਹਿਬ ਦੱਸ ਦੇਣ, ਇੱਕ ਵੀ ਪ੍ਰਾਈਵੇਟ। ਚਲੋ ਠੀਕ ਹੈ ਕੁਲਦੀਪ ਧਾਲੀਵਾਲ, ਇੱਕ ਮਿੰਟ ਕ੍ਰਿਸ਼ਨ ਪਾਲ ਸ਼ਰਮਾ ਪਲੀਜ਼। ਕ੍ਰਿਸ਼ਨ ਪਾਲ ਸ਼ਰਮਾ, ਇਹਨਾਂ ਨੇ ਖੇਤੀ ਕਾਨੂੰਨਾਂ ਤੋਂ ਪਹਿਲਾਂ ਸਾਈਲੋ ਬਣਨ ਦੀ ਮਨਜ਼ੂਰੀ ਦੇ ਚੁੱਕੇ ਸੀਗੇ, ਸਾਈਲੋ ਬਣ ਚੁੱਕੇ ਸੀਗੇ? ਸਾਈਲੋ ਬਣੇ ਆ ਪੰਜਾਬ ਚ, ਕਈ ਜਗ੍ਹਾ ਬਣੇ ਆ ਜੀ। ਇਹ ਖੇਤੀ ਕਾਨੂੰਨਾਂ ਤੋਂ ਪਹਿਲਾਂ ਬਣ ਗਏ ਸੀਗੇ? ਬ੍ਰੇਕ ਲਵਾਂਗੇ ਕਿਸਾਨਾਂ ਦੇ ਨਾਂ ਤੇ ਇਹ ਲੀਡਰ ਹੈ ਜਿਹੜੇ ਕਿਹੜੀ ਖੇਤੀ ਕਰਦੇ ਪਏ, ਸਾਡਾ ਸਵਾਲ ਤਾਂ ਇਹੀ ਹੈ। ਮੁੱਦਾ ਕਿਸਾਨ ਦਾ ਹੀ ਹੈ, ਮੁੱਦਾ ਪੰਜਾਬ ਦਾ, ਮੁੱਦਾ ਦੇਸ਼ ਦੇ ਅੰਨਦਾਤਾ ਦਾ, ਅਤੇ ਮੁੱਦਾ ਹਰ ਇੱਕ ਨਾਲ ਜੁੜਿਆ ਹੋਇਆ, ਜਨਤਕ ਮੁੱਦਾ ਹੈ, ਕਿਉਂਕਿ ਅਸੈਂਸ਼ੀਅਲ ਕਮਿਊਨਿਟੀ ਐਕਟ ਹੈ ਜਿਹੜਾ ਉਹ ਤੁਹਾਡੇ ਸਾਰਿਆਂ 'ਤੇ ਅਸਰ ਕਰੇਗਾ। ਇਸ ਸਵਾਲ ਦਾ ਜਵਾਬ ਇਕੱਲੇ ਕਿਸਾਨਾਂ ਦੇ ਨਾਲ ਜੁੜਿਆ ਹੋਇਆ ਨਹੀਂ, ਪਰ ਕਿਸਾਨਾਂ ਦੇ ਨਾਂ 'ਤੇ ਇੱਕ ਖੇਤੀ ਕੀਤੀ ਜਾ ਰਹੀ ਹੈ, ਉਹ ਕਿਹੜੀ ਖੇਤੀ ਕੀਤੀ ਜਾ ਰਹੀ ਹੈ, ਉਸ ਦਾ ਜਵਾਬ ਲੈਣ ਲਈ ਅੱਜ ਬੈਠੇ ਹਾਂ। ਵਾਪਸ ਆ ਰਿਹਾ ਕਿਸਾਨਾਂ, ਸਾਰੇ ਪੰਜਾਬ 'ਚ ਕਿਹੜਾ ਪਲੇਟਫਾਰਮ ਤਿਆਰ ਕਰ ਰਹੀ ਹੈ ਪੋਲਿਟਿਕਸ? ਕ੍ਰਿਸ਼ਨਪਾਲ ਸ਼ਰਮਾ ਜੀ, ਕੈਪਟਨ ਲਈ ਲੜਾਈ ਫੁੱਲ ਹੈ ਅਤੇ ਕਿਸਾਨ ਲਈ ਕੀ ਹੈਗਾ? ਅਸੀਂ ਸਵਾਲ ਇਹੀ ਕਰੇ, ਸਾਰੇ ਕਪਤਾਨ ਬਣਨਾ ਚਾਹੁੰਦੇ ਹੋ ਤੁਸੀਂ ਪੰਜਾਬ ਦੇ? ਕ੍ਰਿਸ਼ਨਪਾਲ ਸ਼ਰਮਾ, ਮੈਨੂੰ ਤੁਸੀਂ ਸੰਜੀਦਗੀ ਨਾਲ ਜਵਾਬ ਦੇ ਸਕਦੇ ਹੋ ਕ੍ਰਿਸ਼ਨਪਾਲ ਸ਼ਰਮਾ, ਕਿ ਤੁਸੀਂ ਲੋਕ ਕਿਸਾਨ ਮੋਰਚੇ ਵਿੱਚ ਤਾਂ ਸ਼ਾਮਿਲ ਨਹੀਂ ਹੋ ਸਕਦੇ ਗੇ, ਉੱਥੇ ਮੰਚ 'ਤੇ ਨਹੀਂ ਚੜ੍ਹ ਸਕਦੇ ਗੇ, ਤੁਹਾਡੇ ਕੁਝ ਕਾਰਕੁਨ ਉੱਥੇ ਗਏ ਹੋਣਗੇ, ਤੁਸੀਂ ਹਮੇਸ਼ਾ ਦਾਅਵਾ ਕਰਦੇ ਹੋ, ਕੀ ਤੁਸੀਂ ਇੱਕ ਵੱਖਰਾ ਮੋਰਚਾ ਜਾਂ ਵੱਖਰੀ ਇੱਕ ਧਿਰ ਇਕੱਠੀ ਹੋ ਕੇ ਤੁਸੀਂ ਸਾਂਝੇ ਤੌਰ 'ਤੇ ਸਾਰੀ ਪੋਲੀਟੀਕਲ ਲੀਡਰਸ਼ਿਪ ਕਿਸਾਨਾਂ ਦੇ ਹੱਕ ਵਿੱਚ ਹਾਅ ਦਾ ਨਾਰਾ ਮਾਰ ਸਕਦੇ ਹੋ, ਕੋਈ ਦਿੱਲੀ ਦਾ ਬਾਰਡਰ ਘੇਰ ਸਕਦੇ ਹੋ, ਪ੍ਰਧਾਨ ਮੰਤਰੀ ਨਾਲ ਸਾਂਝਾ ਡੈਲੀਗੇਸ਼ਨ ਮਿਲ ਸਕਦਾ, ਜਾਂ ਸਿਰਫ ਆਪਾਂ ਸ਼ਾਮਿਲ ਕਰਾਉਣੇ ਹੈ ਅਤੇ ਉਦੋਂ ਬਾਅਦ ਭੰਗੜੇ ਪਵਾਉਣੇ, ਇੱਥੋਂ ਤੱਕ ਹੀ ਸੀਮਤ ਆਪਾਂ? ਕ੍ਰਿਸ਼ਨਪਾਲ ਸ਼ਰਮਾ, ਕੇਪੀ ਜੀ, ਗਰਾਊਂਡ ਰਿਐਲਿਟੀ ਅੱਜ ਇਹ ਹੈ ਕਿ ਸਮੁੱਚਾ ਓਪੋਜੀਸ਼ਨ ਕਿਸਾਨ ਦੇ ਹੱਕ 'ਚ ਆਵਾਜ਼ ਉਠਾ ਰਿਹਾ, ਕੋਈ ਥੋੜੀ ਕੋਈ ਬਹੁਤੀ। ਅੱਜ ਬੀਜੇਪੀ ਦੇ ਅੰਦਰੋਂ ਵੀ ਸਟੇਟ ਦੀ ਲੀਡਰਸ਼ਿਪ ਦੱਬੇ ਕੁੱਟੇ ਵਰਡ ਚ ਕੇਂਦਰੀ ਲੀਡਰਸ਼ਿਪ ਨੂੰ ਇਹ ਕਨਵਿੰਸ ਕਰਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਸਾਡਾ ਪੰਜਾਬ ਬਹੁਤ ਨੁਕਸਾਨ ਹੋ ਚੁੱਕਿਆ, ਪੰਜਾਬ ਦੇ ਕਿਸਾਨ ਦਾ ਬਹੁਤ ਨੁਕਸਾਨ ਹੋ ਚੁੱਕਿਆ, ਦੇਸ਼ ਦਾ ਬਹੁਤ ਨੁਕਸਾਨ ਹੋ ਚੁੱਕਿਆ। ਪਰੰਤੂ ਦੁੱਖ ਦੀ ਗੱਲ ਹੈ ਕਿ ਬੀਜੇਪੀ ਦੀ ਕੇਂਦਰੀ ਲੀਡਰਸ਼ਿਪ ਅੱਖਾਂ ਮੁੰਦੀ ਬੈਠੀ ਹੈ ਔਰ ਕਿਸਾਨ ਨੂੰ ਮਰਦਾ ਦੇਖ ਰਹੀ ਹੈ, ਔਰ ਉਸ ਤੋਂ ਬਾਅਦ ਬੀਜੇਪੀ ਦੀ ਸਟੇਟ ਦੀ ਲੀਡਰਸ਼ਿਪ, ਮੈਂ ਕਹਿੰਦਾ ਵੀ 80% ਤੋਂ ਵੱਧ ਇਸ ਗੱਲ ਦੇ ਹੱਕ 'ਚ ਹੈ ਅੰਦਰੂਨੀ ਤੌਰ ਤੇ ਕਿ ਉਹ ਕਿਸਾਨ ਦੀ ਗੱਲ ਸੈਂਟਰ ਸੁਣੇ। ਪਰੰਤੂ ਮੈਂ ਸਮਝਦਾ ਕਿ ਬੀਜੇਪੀ ਦੀ ਸੂਬਾ ਲੀਡਰਸ਼ਿਪ ਅੱਜ ਬੇਬਸੀ ਦੇ ਆਲਮ 'ਚ ਹੈ ਔਰ ਕਿਸਾਨ ਨੂੰ ਅੱਜ ਤਰ੍ਹਾਂ ਤਰ੍ਹਾਂ ਦੇ ਲਾਲਚ ਦੇ ਕੇ ਕਿਸੇ ਹੋਰ। ਕ੍ਰਿਸ਼ਨਪਾਲ ਜੀ ਤੁਸੀਂ ਮੇਰਾ ਸਵਾਲ ਸ਼ਾਇਦ ਸਮਝੇ ਨਹੀਂ, ਜਾਂ ਸਵਾਲ ਦਾ ਜਵਾਬ ਤੁਸੀਂ ਉਹ ਦੇਣਾ ਨਹੀਂ ਚਾਹੁੰਦੇ। ਮੈਂ ਕਹਿ ਰਿਹਾ ਸਰ, ਗਰਾਊਂਡ 'ਤੇ ਤੁਸੀਂ ਕੀ ਕਰ ਰਹੇ ਹੋ? ਸਰ ਇਹ ਤਾਂ ਬਿਆਨਬਾਜ਼ੀਆਂ, ਇਹ ਸਾਰੀਆਂ ਬਿਆਨਬਾਜ਼ੀਆਂ ਸਰ ਜਿਹੜੀ ਤੁਸੀਂ ਦੱਸਦੇ ਪਏ ਹੋ। ਮੈਂ ਤਾਂ ਕਹਿ ਰਿਹਾ ਗਰਾਊਂਡ 'ਤੇ ਤੁਸੀਂ ਕੀ ਕਰ ਰਹੇ ਹੋ? ਗਰਾਊਂਡ 'ਤੇ ਕੇਪੀ ਜੀ ਇਹ ਹੈ ਕਿ ਅੱਜ ਜਿਹੜਾ ਕਿਸਾਨ ਉੱਥੇ ਬੈਠਾ ਹੈ ਉਹ ਕਿਸੇ ਨਾ ਕਿਸੇ ਪਾਰਟੀ ਨਾਲ ਜੁੜਿਆ ਹੋਇਆ ਹੈ। ਉਹ ਕਿਸਾਨ ਕਿਸੇ ਨਾ ਕਿਸੇ ਪਾਰਟੀ ਨਾਲ ਜੁੜਿਆ, ਕੋਈ ਅਕਾਲੀ ਦਲ ਨਾਲ ਜੁੜਿਆ, ਕੋਈ ਕਾਂਗਰਸ ਨਾਲ ਜੁੜਿਆ, ਕੋਈ ਆਮ ਆਦਮੀ ਪਾਰਟੀ ਨਾਲ ਜੁੜਿਆ। ਚਲੋ, ਉਹ ਕੱਲਾ ਕਿਸਾਨ ਨੇ ਉੱਥੇ ਬੈਠਾ, ਉਹ ਕਿਸਾਨ ਕਿਸੇ ਨਾ ਕਿਸੇ ਪਾਰਟੀ ਨਾਲ ਜੁੜਿਆ। ਯਾਨੀ ਕਿ ਕਿਸਾਨ, ਯਾਨੀ ਕਿ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਇਹ ਸਾਰਾ ਸੰਘਰਸ਼ ਕਿਸਾਨੀ ਦਾ ਸਿਆਸੀ ਸੰਘਰਸ਼ ਹੈ? ਸਿਆਸੀ ਨਹੀਂ ਮੈਂ ਕਹਿ ਰਿਹਾ, ਮੈਂ ਕਹਿ ਰਿਹਾ ਵੀ ਉਹ ਜਿਹੜੇ ਲੀਡਰ ਕਿਸਾਨ ਆਗੂ ਹੈ ਉਹ ਕਿਸੇ ਨਾ ਕਿਸੇ ਪਾਰਟੀ ਨਾਲ ਜੁੜੇ ਹੈ। ਤੁਹਾਡਾ ਕੀ ਖਿਆਲ ਹੈ ਵੀ ਸ਼੍ਰੋਮਣੀ ਅਕਾਲੀ ਦਲ ਜੁੜੇ ਕਿਸਾਨ ਉੱਥੇ ਨਹੀਂ ਬੈਠੇ? ਚਲੋ, ਤੁਹਾਡਾ ਕੀ ਖਿਆਲ ਹੈ ਵੀ ਕਾਂਗਰਸ ਨਾਲ ਜੁੜੇ ਕਿਸਾਨ ਉੱਥੇ ਨਹੀਂ ਬੈਠੇ? ਚਲੋ, ਮੈਂ ਤਾਂ ਕਹਿੰਦਾ ਵੀ ਕਿਸਾਨ ਹਰ ਪਾਰਟੀ ਨਾਲ ਜੁੜਿਆ। ਚਲੋ, ਪਰੰਤੂ ਅੱਜ ਤੱਕ ਕਿਸਾਨਾਂ ਦਾ ਗਰਾਊਂਡ ਰਿਐਲਿਟੀ ਇਹ ਹੈ ਵੀ ਕੇਂਦਰੀ ਲੀਡਰਸ਼ਿਪ ਬੀਜੇਪੀ ਦੀ ਜਿੱਤ ਬੜੀ ਠੀਕ ਹੈ। ਕ੍ਰਿਸ਼ਨਪਾਲ ਜੀ ਕਿਸਾਨ ਕਰ ਬੈਠੀ ਹੈ। ਠੀਕ ਹੈ ਪ੍ਰਿੰਸ ਕੁੱਲਰ, ਕੈਪਟਨ ਸਾਹਿਬ ਮਿਲ ਕੇ ਆਏ ਆ ਪ੍ਰਧਾਨ ਮੰਤਰੀ ਨੂੰ ਤੇ ਗ੍ਰਹਿ ਮੰਤਰੀ ਨੂੰ, ਕਿ ਤੁਸੀਂ ਇੱਕ ਸਾਂਝਾ ਵਫਦ ਨਹੀਂ ਲਿਜਾ ਸਕਦੇ ਸੀਗੇ? ਸਾਂਝੇ ਵਫਦ ਦੇ ਜ਼ਰੀਏ ਗੱਲ ਕਿਉਂ ਨਹੀਂ ਕਰਨਾ ਚਾਹ ਰਹੇ ਤੁਸੀਂ ਪ੍ਰਿੰਸ ਕੁੱਲਰ?
ਦੇਖੋ ਕੇਪੀ ਜੀ, ਉਹਦੇ ਚ ਅਸੀਂ ਸਾਂਝੇ ਵਫਦ ਲਈ ਵੀ ਸੀਐਮ ਸਾਹਿਬ ਨੇ ਟਾਈਮ ਮੰਗਿਆ ਸੀ, ਬਟ ਉਹਦੇ ਚ ਕੁਛ ਕਾਰਨਾਂ ਕਰਕੇ ਉਹਨਾਂ ਨੇ ਦਿੱਤਾ ਨੀ ਟਾਈਮ। ਉਹਨਾਂ ਕਿਹਾ ਜੀ ਪਹਿਲਾਂ ਤੁਹਾਨੂੰ ਇਕੱਲੇ ਮਿਲਣਾ ਚਾਹੁੰਦੇ ਆ। ਤੇ ਉੱਥੇ ਵੀ ਸੀਐਮ ਸਾਹਿਬ ਨੇ ਜਿਹੜੀ ਕਿਸਾਨੀ ਦੀ ਗੱਲ ਕੀਤੀ, ਅੱਜ ਵੀ ਦੇਖੋ ਜਿਹੜਾ ਅਸੀਂ ਪੰਜਵੇਂ ਪੜਾਅ ਦੀ ਸ਼ੁਰੂਆਤ ਕੀਤੀ ਕਿਸਾਨੀ ਲੈਂਡਲੈਸ ਫਾਰਮਰਸ ਦੇ ਜੋ ਕਰਜ਼ਾ ਮਾਫ਼ੀ ਦੀ, ਉਹ ਚ ਵੀ ਸੀਐਮ ਸਾਹਿਬ ਨੇ ਕਿਹਾ। ਸੋ ਅਸੀਂ ਤੇ ਜਿੱਥੇ ਜਿੱਥੇ ਪਲੇਟਫਾਰਮ ਆ, ਜਿੱਥੇ ਸਾਡੇ ਸੰਸਦ ਚ ਆ, ਤੁਸੀਂ ਦੇਖੋ ਅਸੀਂ ਤੇ ਸਾਰੇ ਇਹਨਾਂ ਦੀ ਗੱਲ ਕਰਦੇ ਹੀ ਪਏ ਆ। ਤੁਸੀਂ ਕੁਲਦੀਪ ਜੀ ਕੋ ਪੁੱਛਿਆ ਕਿ ਸਟੇਟ ਲੀਡਰਸ਼ਿਪ ਕਿਉਂ ਨੀ ਕਨਵਿੰਸ ਕਰਾ ਪਾਈ, ਉਸਦਾ ਜਵਾਬ ਕੁਲਦੀਪ ਜੀ ਨੇ ਤੇ ਨਹੀਂ ਦੇਣਾ, ਮੈਂ ਤੁਹਾਨੂੰ ਦੇ ਦੇਣਾ, ਕਿਉਂਕਿ ਇਹ ਉਹਨਾਂ ਦੀਆਂ ਅੱਖਾਂ ਚ ਚਮਕਣ ਦੇ ਲਈ ਇਹਨਾਂ ਨੇ ਗਰਾਊਂਡ ਰਿਐਲਿਟੀ ਤੋਂ ਦੂਰ ਰੱਖਿਆ, ਕਿਉਂਕਿ ਇਹ ਸਾਰੇ ਨੋਮੀਨੇਟਡ ਬੰਦੇ ਨੇ। ਇਹ ਚਾਹੁੰਦੇ ਨੇ ਕਿ ਅਸੀਂ ਉਹਨਾਂ ਦੀ ਚਮਚਾਗਿਰੀ ਕਰਕੇ ਸਾਨੂੰ ਹੋਰ ਉੱਚੀਆਂ ਪੋਸਟਾਂ ਮਿਲ ਜਾਣਗੀਆਂ। ਇਹ ਉਹੀ ਜਾ ਕੇ ਉੱਥੇ ਕਹਿੰਦੇ ਰਹੇ ਜੀ ਉੱਥੇ ਕੁਛ ਨੀ ਆ, ਉੱਥੇ ਬੰਦੇ ਕਿਰਾਏ ਦੇ ਬੰਦੇ ਨੇ, ਕਿਸਾਨ ਨੀ ਹੈਗੇ, ਇਹਨਾਂ ਆਪੇ ਚਲੇ ਜਾਣਾ। ਸੋ ਇਹ ਇਹਨਾਂ ਦਾ ਫੇਲੀਅਰ ਹੈ। ਠੀਕ ਹੈ, ਇਹ ਆਪਣੀ ਲੀਡਰੀਆਂ ਲੀਡਰੀਆਂ ਬਚਾਉਣ ਲਈ ਉੱਥੇ ਇਹ ਗੱਲਾਂ ਕਨਵਿੰਸ ਨਹੀਂ ਕਰਾ ਪਾਏ। ਠੀਕ ਹੈ ਅਹਿਬਾਬ ਗਰੇਵਾਲ, ਤੁਹਾਡੇ ਹਿਸਾਬ ਦੇ ਨਾਲ ਆਮ ਆਦਮੀ ਪਾਰਟੀ ਦੇ ਮੁਤਾਬਕ ਸਾਰੀਆਂ ਸਿਆਸੀ ਧਿਰਾਂ ਨੂੰ ਕੀ ਕਰਨਾ ਚਾਹੀਦਾ? ਤੁਸੀਂ ਅਨਮਿਊਟ ਕਰ ਲਓ ਆਪਣੇ ਆਪ ਨੂੰ। ਸਰ ਦੇਖੋ ਕੇਪੀ ਜੀ, ਜੇ ਜੇ ਸਾਡੀ ਸੁਣੀ ਜਾਵੇ, ਅਸੀਂ ਤਾਂ ਇੱਕ ਬੇਨਤੀ ਕਰਾਂਗੇ, ਪਹਿਲਾਂ ਤਾਂ ਕਿਸਾਨ ਵੀਰਾਂ ਨੂੰ ਇਹ ਬੇਨਤੀ ਕਰਾਂਗੇ ਕਿ ਅਸੀਂ ਬਿਲਕੁਲ ਵੀ ਤੁਹਾਡੇ ਸੰਘਰਸ਼ ਨੂੰ ਪੋਲਿਟਿਸਾਈਜ਼ ਨਹੀਂ ਕਰਾਂਗੇ। ਦੂਜੀ ਗੱਲ, ਜੇ ਜਿਹੜੀ ਕੇਂਦਰ ਸਰਕਾਰ ਗੂੰਗੀ ਹੋਈ ਬੈਠੀ ਹੈ, ਗੂੰਗੀ ਤੇ ਬੋਲੀ ਹੋਈ ਹੈ, ਨਾ ਸੁਣ ਰਹੀ ਹੈ ਨਾ ਬੋਲ ਰਹੀ ਹੈ, ਜੇ ਉਹਦੇ ਕੰਨ ਖੋਲਣ ਲਈ, ਜੋ ਕਿ ਇਹਨਾਂ ਨੂੰ ਲੱਗ ਨਹੀਂ ਰਿਹਾ, ਇਹਨਾਂ ਦੀ ਬਰੂਟ ਮੈਜੋਰਿਟੀ ਹੈ, ਇਹਨਾਂ ਨੂੰ ਇਹ ਲੱਗਦਾ ਕਿ ਅਸੀਂ ਜੋ ਚਾਹੀਏ ਕਰ ਸਕਦੇ ਹਾਂ, ਪਰ ਇਹਨਾਂ ਨੂੰ ਇੰਨਾ ਵਿਸ਼ਵਾਸ ਹੋਊਗਾ, ਬੰਗਾਲ ਤੋਂ ਪੁੱਠੀਆਂ ਪੈਣੀਆਂ ਸ਼ੁਰੂ ਹੋ ਗਈਆਂ, ਅਗਲੇ ਸਾਲ ਤੱਕ ਇਹਨਾਂ ਨੂੰ ਬਾਕੀ ਦੀਆਂ 5 ਸਟੇਟਾਂ ਜਦੋਂ ਪੁੱਠੀਆਂ ਪੈਣਗੀਆਂ ਉਦੋਂ ਇਹਨਾਂ ਦੇ ਕੰਨ ਖੁੱਲਣਗੇ। ਇਸ ਟਾਈਮ ਤੇ ਆਪੋਜੀਸ਼ਨ ਨੂੰ ਜ਼ੋਰ ਮਾਰ ਕੇ ਬੀਜੇਪੀ ਨੂੰ ਉਹਦੀ ਅਕਲ ਦਿਖਾਉਣੀ ਚਾਹੀਦੀ, ਤੇ ਇਹ ਦਿਖਾਉਣਾ ਚਾਹੀਦਾ ਕਿ ਦੇਸ਼ ਦੇ ਲੋਕਾਂ ਨੇ ਤੁਹਾਨੂੰ ਆਪਣੀ ਸੇਵਾ ਲਈ ਮੰਗਿਆ ਸੀ, ਤੁਸੀਂ ਅੱਜ ਐਰੋਗੈਂਟ ਹੋ ਕੇ ਦੇਸ਼ ਦੇ ਲੋਕਾਂ ਨੂੰ ਇਗਨੋਰ ਕਰ ਰਹੇ ਹੋ। ਸੋ ਅਸੀਂ ਤਾਂ ਇਹ ਕਹਿੰਦੇ ਹਾਂ ਕਿ ਜੇ ਇਕੱਠੇ ਹੋ ਕੇ ਇਹਨਾਂ ਦੇ ਕੰਨ ਖੋਲੇ ਜਾ ਸਕਦੇ ਆ, ਤਾਂ ਹਰ ਉਹ ਕੋਸ਼ਿਸ਼ ਕਰਨੀ ਸੰਭਵ ਹੈ ਜੀ, ਕਰਨੀ ਚਾਹੀਦੀ। ਠੀਕ ਹੈ, ਆਪਣੇ ਲੀਡਰਸ਼ਿਪ ਨੂੰ ਵੀ ਤੁਸੀਂ ਕਹੋਗੇ? ਸਰ ਮੈਂ ਤਾਂ ਸ਼ਰੇਆਮ ਕਹਿਣਾ, ਮੈਂ ਤਾਂ ਆਪਣੀ ਲੀਡਰਸ਼ਿਪ ਦੇ ਬਿਹਾਫ ਤੇ ਕਹਿ ਰਿਹਾ, ਮੈਂ ਆਪਣੀ ਲੀਡਰਸ਼ਿਪ ਦੇ ਬਿਹਾਫ ਤੇ ਕਹਿ ਰਿਹਾ ਕਿ ਗੱਲ ਕਰਨ ਵਾਲੇ ਬਣੋ, ਅਸੀਂ ਤਾਂ ਪਾਰਟੀ ਵੱਲੋਂ ਮੈਂ ਬਿਆਨ ਦੇ ਰਿਹਾ ਕਿ ਅਸੀਂ ਆ ਕਰਨ ਨੂੰ ਤਿਆਰ ਹਾਂ। ਇੱਕ ਮਿੰਟ, ਮੈਂ ਇਹੀ ਸਵਾਲ ਕਰ ਰਿਹਾ ਸੀ। ਪ੍ਰਿੰਸ ਖੁੱਲਰ ਨੇ ਕਿਹਾ ਕਿ ਅਸੀਂ ਸਾਂਝਾ ਵਫਦ ਲਿਜਾਣਾ ਚਾਹੁੰਦੇ ਸੀ, ਪਰ ਕਿਸੇ ਕਾਰਨਾਂ ਕਰਕੇ ਸਾਨੂੰ ਉਹ ਸਾਡਾ ਸਬੱਬ ਨਹੀਂ ਬਣਿਆ ਗਿਆ। ਅਰਵਿੰਦ ਕੇਜਰੀਵਾਲ ਨੇ ਕਦੇ ਇਹ ਕੋਸ਼ਿਸ਼ ਕੀਤੀ ਹੈ ਕਿ ਸਾਂਝਾ ਵਫਦ ਤੇ ਕਿਹੜਾ ਇਕੱਠਾ ਹੋ ਸਕੇ? ਕਦੇ ਉਹ ਸਰ ਸਾਂਝਾ ਵਫਦ, ਸਾਨੂੰ ਤਾਂ ਪ੍ਰਧਾਨ ਮੰਤਰੀ ਜੀ ਝਾਕ ਦੇਖ ਕੇ ਨਹੀਂ ਰਾਜੀ ਸਾਡੇ ਆ, ਇਹਨਾਂ ਨੂੰ ਤਾਂ ਫੇਰ ਟਾਈਮ ਮਿਲ ਗਿਆ ਇਹਨਾਂ ਨਾਲ ਗੱਲ ਕਰਨ ਲਈ ਕਿ ਸੈਂਟਰਲ ਫੋਰਸਸ ਮਿਲ ਜਾਣਗੀਆਂ, ਸਾਨੂੰ ਤਾਂ ਇਹਨਾਂ ਦੇ ਲੈਫਟੀਨੈਂਟ ਗਵਰਨਰ ਨੇ ਵਕਤ ਪਾਇਆ ਪਿਆ, ਸਾਡੇ ਨਾਲ ਤਾਂ ਗੱਲ ਕਰ, ਸਾਡੇ ਨਾਲ ਤਾਂ ਝਾਕ ਕੇ ਵੀ ਨਹੀਂ ਰਾਜੀ, ਸਾਡੇ ਨਾਲ ਕਿੱਥੇ ਗੱਲ ਕਰਨਗੇ? ਚਲੋ ਦਿੱਲੀ ਚ ਬੈਠੇ ਉਹਨਾਂ ਦੇ। ਠੀਕ, ਕੁਲਦੀਪ ਧਾਲੀਵਾਲ, ਕੁਲਦੀਪ ਧਾਲੀਵਾਲ ਅਨਮਿਊਟ ਕਰ ਲਓ ਤੁਸੀਂ। ਇੱਕ ਆਖਰੀ ਸਵਾਲ ਤੁਹਾਨੂੰ ਕਰਨਾ ਚਾਹੁੰਦਾ ਕੁਲਦੀਪ ਧਾਲੀਵਾਲ, ਇਹ ਸਾਰੀਆਂ ਪੋਲੀਟੀਕਲ ਪਾਰਟੀਆਂ ਕਿਸਾਨਾਂ ਦੇ ਨਾਂ ਤੇ ਸਿਰਫ ਵੋਟਾਂ ਮੰਗਦੀਆਂ ਪਈਆਂ ਜਾਂ ਵਾਕਈ ਸੰਜੀਦਗੀ ਕੋਈ ਨਜ਼ਰ ਆਉਂਦੀ ਹੈ? ਕਿਸੇ ਧਿਰ 'ਚ ਤਾਂ ਕੋਈ ਸੰਜੀਦਗੀ ਹੋਊਗੀ ਕੁਲਦੀਪ ਧਾਲੀਵਾਲ, ਸਾਰੀਆਂ ਧਿਰਾਂ ਤਾਂ ਨਹੀਂ ਗਲਤ ਹੋ ਸਕਦੀਆਂ, ਜਿਹੜੇ ਤੁਹਾਡੇ ਲੀਡਰ ਵੀ ਆਪਦੇ ਵਿੱਚ ਸ਼ਾਮਿਲ ਕਰੀ ਜਾਂਦੇ ਆ ਸਾਰੇ। ਦੇਖੋ ਜਿੱਥੋਂ ਮੈਂ ਹੁਣੇ ਗੱਲ ਪਹਿਲਾਂ ਗਰੇਵਾਲ ਸਾਹਿਬ ਨੂੰ ਵੀ ਉਹਨਾਂ ਨੇ ਉੱਥੋਂ ਗੱਲ ਸ਼ੁਰੂ ਕੀਤੀ, ਕਹਿੰਦੇ ਜੀ ਅਖੇ ਅਸੀਂ ਇਹ ਬਦਲਾਂਗੇ ਸਿਸਟਮ, ਉਹ ਬਦਲਣਾ ਕਾਹਦੇ ਨਾਲ ਭਾਈ, ਕਾਨੂੰਨ ਲੈ ਕੇ ਆਉਂਗੇ। ਅੱਛਾ 2019 ਦੇ ਵਿੱਚ ਕਾਂਗਰਸ ਵੀ ਇਹੀ ਕਹਿ ਰਹੀ ਸੀ, ਅਕਾਲੀ ਦਲ ਵੀ ਸੋਲੇ ਗਾ ਰਿਹਾ ਸੀ। ਠੀਕ ਹੈ, ਇਹਨਾਂ ਨੂੰ ਲੱਗਿਆ ਕਿ ਅਸੀਂ ਆਪਣੀਆਂ ਵੋਟਾਂ ਪੱਕੀਆਂ ਕਰ ਲਾਂਗੇ ਲੋਕਾਂ ਨੂੰ, ਹੁਣ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ। ਇਹਨਾਂ ਨੇ ਤੁਹਾਡੇ ਚੈਨਲ ਤੇ ਮੈਂ ਡਿਬੇਟ ਕੀਤੀ ਸੀ, ਡਾਇਰੈਕਟ ਬੈਨੀਫਿਟ ਟ੍ਰਾਂਸਫਰ ਦਾ ਵਿਰੋਧ ਕੀਤਾ ਸੀ ਤਿੰਨੇ ਪਾਰਟੀਆਂ ਨੇ, ਅੱਜ ਕਿਸਾਨ ਡੀਬੀਟੀ ਨਾਲ ਖੁਸ਼ ਹੈ, ਉਵੇਂ ਇਹ ਖੇਤੀ ਕਾਨੂੰਨਾਂ ਦਾ ਵਿਰੋਧ ਕਰਾ ਰਹੇ ਆ ਆਪਦੇ ਵਰਕਰਾਂ ਰਾਹੀਂ, ਪਰ ਇਹਦੇ ਨਾਲ ਖੇਤੀ ਦਾ ਇੱਕ ਮਿੰਟ ਕੁਲਦੀਪ ਧਾਲੀਵਾਲ ਤੁਸੀਂ ਕਹਿ ਰਹੇ ਹੋ ਆਪਦੇ ਵਰਕਰਾਂ ਰਾਹੀਂ ਵਿਰੋਧ ਕਰਾ ਰਹੇ ਆ, ਇੱਕ ਮਿੰਟ ਕੁਲਦੀਪ ਧਾਲੀਵਾਲ, ਤੁਸੀਂ ਪਹਿਲਾਂ ਕਿਹਾ ਉਹ ਕਿਸਾਨ ਬੈਠੇ ਹੋਏ ਆ, ਹੁਣ ਤੁਸੀਂ ਕਹਿ ਰਹੇ ਹੋ ਵਰਕਰਾਂ ਰਾਹੀਂ ਵਿਰੋਧ ਕਰਾ ਰਹੇ ਹੋ, ਤੁਹਾਡਾ ਕੋਈ ਸਟੈਂਡ ਹੈਗਾ ਕੁਲਦੀਪ ਧਾਲੀਵਾਲ? ਜਾਂ ਅਕਾਲੀ ਦਲ ਜੋ ਕਹਿ ਰਿਹਾ ਕਿ ਉੱਥੇ ਸਾਰੇ ਪੋਲੀਟੀਕਲ ਧਿਰਾਂ ਨਾਲ ਜੁੜੇ ਬੰਦੇ ਬੈਠੇ ਆ, ਤੁਸੀਂ ਉਸ ਲਾਈਨ ਨੂੰ ਟੋ ਕਰਦੇ ਕੁਲਦੀਪ ਧਾਲੀਵਾਲ? ਕੋਈ ਸਟੈਂਡ ਤਾਂ ਰੱਖੋ ਨਾ। ਦੇਖੋ ਮੈਂ ਤੁਹਾਨੂੰ ਗੱਲ ਦੱਸਦਾ, ਜਿਹੜਾ ਅੱਜ ਪੰਜਾਬ ਦੇ ਵਿੱਚ ਜੋ ਕੁਛ ਹੋ ਰਿਹਾ ਹੈ, ਅੱਜ ਜੋ ਕੁਛ ਹੋਇਆ ਸੰਤ ਲੌਂਗੋਵਾਲ ਦੀ ਬਰਸੀ ਤੇ, ਤੁਸੀਂ ਕੀ ਸਮਝਦੇ ਹੋ ਉਹਨੂੰ? ਉਹ ਕਿਸਾਨ ਆ ਜਿਹੜੇ ਵਿਰੋਧ ਕਰ ਰਹੇ ਆ, ਜਦੋਂ ਸਾਡੇ ਤੇ ਹੁੰਦਾ ਸੀ ਇਹ ਹੱਸਦੇ ਸੀ। ਅੱਛਾ, ਉਹ ਕਿਸਾਨ ਨਹੀਂ ਹੈਗੇ? ਇੱਕ ਮਿੰਟ ਕੁਲਦੀਪ ਧਾਲੀਵਾਲ, ਉਹ ਕਿਸਾਨ ਨਹੀਂ ਹੈਗੇ? ਕਿਸਾਨ ਜਿਹੜੇ ਲਾਲ ਝੰਡਿਆਂ ਵਾਲੇ ਸੀ, ਲਾਲ ਝੰਡਿਆਂ ਵਾਲੇ, ਮੈਂ ਦੁਬਾਰਾ ਰਿਪੀਟ ਕਰਦਾ, ਲਾਲ ਝੰਡਿਆਂ ਵਾਲੇ। ਇਹਨਾਂ ਦਾ ਕੋਈ ਸਟੈਂਡ ਨਹੀਂ ਆ ਕੁਲਦੀਪ ਧਾਲੀਵਾਲ, ਇਹਨਾਂ ਦਾ ਕੋਈ ਸਟੈਂਡ ਨਹੀਂ ਆ, ਜਿਹੜੇ ਗੰਨਾ ਦੋਗਲੇ ਬੰਦੇ ਆ, ਇਹ ਦੋਗਲੇ ਬੰਦੇ ਆ ਕੁਲਦੀਪ ਧਾਲੀਵਾਲ ਜਿਹੜੇ ਗੰਨਾ, ਇਹ ਦੋਗਲੇ ਬੰਦੇ ਆ। ਪ੍ਰਿੰਸ ਖੁੱਲਰ ਇੱਕ ਮਿੰਟ, ਜਿਹੜੇ ਗੰਨਾ ਕਾਸ਼ਤਕਾਰਾਂ ਨੇ ਮੋਰਚਾ ਖੋਲਿਆ, ਉਹ ਕਿਸਾਨ ਹੈ ਜਾਂ ਨਹੀਂ?
समाप्त करनी पैनी है। प्रिंस कोला कुछ कहना चाह रहे थे, बोलो। मैं ये कह रहा सीगा केपी जी के दोगले बंदे आ, इन्हां दी कोई एक स्टेटमेंट है ही नहीं है। मैं ते तन्नू कह रहा कि ये ढालीवाल साहब दी रिकॉर्डिंग इस वेले सुन लैणगे जदों तुहाडा प्रोग्राम टेलीकास्ट होऊगा, कि पहलों मैं किसानां नूं की किया वा, बाद च की किया इन्हां दी अपनी चार वारी स्टेटमेंट बदल गई। जिहड़े विरोध कर रहे हो किसान ही ने, सुखबीर बादल होरां दा विरोध होया, अज होया, साडा वी कई जगह कीता वा, जिहदा हरसिमरत कौर बादल जी किसे भोग ते गई उत्थे किसानां ने कीता। तुहानूं ते सिक्योरिटीआं दे दे थक गई आ पंजाब सरकार, तुहाडा जिन्ना कि तुसीं वक्त पाया वा। चलो बहुत धन्नवाद है अहबाब गरेवाल तुहाडा, बिल्कुल तुहाडा बहुत धन्नवाद। कुलदीप सिंह धालीवाल तुहाडा बहुत धन्यवाद, कृष्णपाल शर्मा तुहाडा बहुत धन्यवाद। असीं सवाल कीता सी किसानां दे नां ते किहड़ी खेती हो रही है, ते किसानां सारे पंजाब च किहड़ा प्लेटफॉर्म तैयार कर रही है पॉलिटिक्स, ते इह पॉलिटिक्स की कर रही है, इह सब कुछ तुहाडे सामने पिया। किसान भी इहनूं सुण लैण, ते किसानां दे हमायती भी सुण लैण, ते उह भी सुण लैण जिहड़ी इहनां पार्टियां दे हमायती हैगी, उहनां नूं पता लगना चाहीदा इहनां पार्टियां दा स्टैंड की हैगा। ते असीं सवाल इही कीता किसानां दे नां ते किहड़ी खेती हो रही है, 2022 लई खेती हो रही है, सियासी खेती हो रही है, जिहड़ा नाम तुसीं दे सकते हो दे लियो, पर खेती तो हो रही है। बहुत धन्यवाद।